तेरे गुण बहुते मैं एक ना जानिया, मैं मूर्ख किश दी जय। प्रणवत नानक सुन मेरे साहिबा, डुबदा पत्थर ली जय। एक ओंकार सत नाम करता पुरख, निर्भउ निर्वैर अकाल मूरत अजूनी सह भंगुर प्रसाद। आसा महला पंजवां, रे मुड़े लाहे कौ तू टीला टीला, तोटे को बेग ताया सस्त वखर तू किन्ने नाही, पापी बांदा रे नाया। सतगुर तेरी असाया, पतत पावन तेरो नाम पार ब्रह्म, मैं एहा ओटाया। सतगुर तेरी असाया, पतत पावन तेरो नाम पार ब्रह्म, मैं एहा ओटाया रहा। गंदन वैण सुने उरजावै, नाम लैत अलकाया। निंद चिंद को बहुत उमाहयो, बूझी उलटाया। पर तन पर तन पर तिनिंदा, अखाद खाहे हरकाया। साच धर्म स्यों रुच नहीं आवै, सत सुनत सुहाया। दीन दयाल कृपाल प्रभ ठाकुर, भगत टेक हर नाया। नानक आह शरण प्रभ आयो, राख लाज अपनाया। परम सन्मान योग गुरु प्यारी सत्संग जीओ, शामा वेले दे दीवान दी हाजरी भरदिया होया सतगुर दी गोद विच बैठ के सोदर रहरास पावन बाणी दे पाठ तो उपरंत सत्कारयोग भाई साहब होना दे जत्थे पासों आपां सारिया ने सतगुर दी पावन बाणी दा कीर्तन सरवण कीता है। शहीदां दे सरताज पंचम पातशाह धन गुरु अर्जन साहब महाराज जी दी रसना तो उचारण किया होया पावन शब्द, जिसका पाठ आपां सारिया ने बड़े प्यार नाल सरवण कीता है। ये पावन शब्द राग आसा विच धन गुरु ग्रंथ साहब जी के पावन अंक 402 दे उपर सुभायमान है। गुरदेव जी के अमोलक वचन विचारन तो पहला सारी संगत जितने भी गुरु की गोद विच बड़े प्यार नाल जुड़ के बैठे हो, विचारां दी रमता तो पहला फतेह प्रवान करो। बुलंद आवाज विच गज के आखो सात संगत जी, वाहिगुरु जी का खालसा वाहिगुरु जी की फतेह। गुरदेव जी के अमोलक बचन विचारन तो पहला आओ गुरदेव जी के इन्हां पावन बचना दा रल के पाठ कर लईए, तां कि साडा मन शब्द दी विचार विच टिक सके। क्योंकि जिहड़ा मन है जदों एकागर होएगा उदों ही
ਗੁਰੂ ਦੀ ਗੱਲ, ਗੁਰੂ ਦਾ ਉਪਦੇਸ਼ ਇਹਨੂੰ ਸਮਝ ਵਿੱਚ ਆ ਸਕਦਾ ਹੈ। ਤਾਂ ਹੀ ਸਤਿਗੁਰ ਨੇ ਵਾਰ ਵਾਰ ਇਹ ਸ਼ਬਦ ਵਰਤੇ ਨੇ, ਮਨ ਰੇ ਥਿਰ ਰਹੋ, ਮਤ ਕਤ ਜਾਹੀ ਜੀਓ, ਬਾਹਰ ਢੂੰਡਤ ਬਹੁਤ ਦੁੱਖ ਪਾਵੇਂ, ਘਰ ਅੰਮ੍ਰਿਤ ਘੱਟ ਮਾਹੀ ਜੀਓ। ਜਾਂ ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਗੁਰਦੇਵ ਜੀ ਨੇ ਅਨੇਕਾਂ ਵਾਰ ਇਸ ਮਨ ਨੂੰ ਟਿਕਣ ਵਾਸਤੇ ਪ੍ਰੇਰਨਾ ਦਿੱਤੀ ਹੈ, ਉਪਦੇਸ਼ ਬਖਸ਼ਿਸ਼ ਕੀਤਾ। ਆਓ ਗੁਰਦੇਵ ਜੀ ਦੇ ਅਮੋਲਕ ਬਚਨ ਵਿਚਾਰਨ ਤੋਂ ਪਹਿਲਾਂ ਸ਼ਬਦ ਦਾ ਰਹਾਉ ਦਾ ਬੰਦ ਹੈ, ਸਤਿਗੁਰ ਤੇਰੀ ਅਸਾਇਆ। ਅਸਾਇਆ ਦਾ ਅਰਥ ਹੁੰਦਾ ਹੈ ਆਸ। ਹੇ ਸਤਿਗੁਰ ਜੀ, ਮੈਨੂੰ ਤੁਹਾਡੀ ਆਸ ਹੈ, ਮੈਨੂੰ ਤੁਹਾਡੇ 'ਤੇ ਭਰੋਸਾ ਹੈ। ਪਤਤ ਪਾਵਨ ਤੇਰੋ ਨਾਮ ਪਾਰ ਬ੍ਰਹਮ, ਤੁਹਾਡਾ ਜਿਹੜਾ ਨਾਮ ਹੈ ਉਹ ਪਤਤਾਂ ਤੋਂ ਪਾਵਨ ਕਰਨ ਵਾਲਾ ਹੈ, ਡਿੱਗਿਆਂ ਨੂੰ ਉਠਾਉਣ ਵਾਲਾ ਹੈ, ਗਲਤ ਰਸਤੇ ਪਿਆਂ ਨੂੰ ਸਹੀ ਰਸਤਾ ਵਿਖਾਉਣ ਵਾਲਾ ਹੈ। ਪਤਤ ਪਾਵਨ ਤੇਰੋ ਨਾਮ ਪਾਰ ਬ੍ਰਹਮ, ਮੈਂ ਇਹ ਹਾਂ ਓਟ ਆਇਆ, ਮੈਨੂੰ ਇਹੋ ਓਟ ਹੈ, ਮੈਨੂੰ ਇਹੋ ਆਸਰਾ ਹੈ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਸਹੀ ਰਸਤੇ ਦੀ ਚੋਣ ਕਰ ਸਕਾਂ, ਗਲਤ ਰਸਤੇ ਤੋਂ ਬਚ ਸਕਾਂ। ਇਸੇ ਨੂੰ ਬਾਣੀ ਵਿੱਚ ਇਬਾਦਤ ਆਖਿਆ, ਇਸੇ ਨੂੰ ਬਾਣੀ ਵਿੱਚ ਬੰਦਗੀ ਆਖਿਆ। ਤੋ ਆਓ ਸਾਧ ਸੰਗਤ ਬੜੇ ਪਿਆਰ ਨਾਲ ਸ਼ਬਦ ਦੀਆਂ ਪੰਕਤੀਆਂ ਨੂੰ ਰਲ ਕੇ ਪੜ੍ਹੀਏ, ਤਾਂ ਕਿ ਸਾਡਾ ਮਨ ਗੁਰਦੇਵ ਜੀ ਦੇ ਅਮੋਲਕ ਬਚਨਾਂ ਵਿੱਚ ਟਿਕ ਸਕੇ। ਸਾਰੀ ਸੰਗਤ ਬੜੇ ਪਿਆਰ ਨਾਲ ਹਾਜ਼ਰੀ ਲਵਾਓ ਜੀ। ਸਤਿਗੁਰ ਤੇਰੀ ਅਸਾਇਆ, ਸਤਿਗੁਰ ਤੇਰੀ ਅਸਾਇਆ, ਸਤਿਗੁਰ ਤੇਰੀ ਅਸਾਇਆ, ਸਤਿਗੁਰ ਤੇਰੀ ਅਸਾਇਆ, ਵਾਹ ਵਾਹ। ਸਤਿਗੁਰ ਤੇਰੀ ਅਸਾਇਆ, ਸਤਿਗੁਰ ਤੇਰੀ ਅਸਾਇਆ, ਸਤਿਗੁਰ ਤੇਰੀ ਅਸਾਇਆ, ਸਤਿਗੁਰ ਤੇਰੀ ਅਸਾਇਆ, ਵਾਹ। ਪਤਤ ਪਾਵਨ ਤੇਰੋ ਨਾਮ ਪਾਰ ਬ੍ਰਹਮ, ਪਤਤ ਪਾਵਨ ਤੇਰੋ ਨਾਮ ਪਾਰ ਬ੍ਰਹਮ, ਵਾਹ ਵਾਹ। ਮੈਂ ਇਹਾ ਓਟਾਇਆ, ਮੈਂ ਇਹਾ ਓਟਾਇਆ, ਮੈਂ ਇਹਾ ਓਟਾਇਆ, ਮੈਂ ਇਹਾ ਓਟਾਇਆ, ਸਤਿਗੁਰ ਤੇਰੀ ਅਸਾਇਆ, ਸਤਿਗੁਰ ਤੇਰੀ ਅਸਾਇਆ, ਸਤਿਗੁਰ ਤੇਰੀ ਅਸਾਇਆ, ਸਤਿਗੁਰ ਤੇਰੀ ਅਸਾਇਆ, ਕਿਸ ਹੀ ਕੋਈ ਕੋਏ, ਕਿਸ ਹੀ ਕੋਈ ਕੋਏ, ਮੰਜ ਨਿਮਾਣੀ ਇੱਕ ਤੂੰ, ਮੰਜ ਨਿਮਾਣੀ ਇੱਕ ਤੂੰ, ਕਿਉਂ ਨਾ ਮਰੀ ਜਾ ਰੋਏ, ਕਿਉਂ ਨਾ ਮਰੀ ਜਾ ਰੋਏ, ਜਾਂ ਲੱਗ ਚੇਤਨਾ ਆਵਹੀ, ਜਾਂ ਲੱਗ ਚੇਤਨਾ ਆਵਹੀ, ਸਤਿਗੁਰ ਤੇਰੀ ਅਸਾਇਆ, ਸਤਿਗੁਰ ਤੇਰੀ ਅਸਾਇਆ, ਸਤਿਗੁਰ ਤੇਰੀ, ਸਤਿਗੁਰ ਤੇਰੀ ਅਸਾਇਆ, ਸਤਿਗੁਰ ਤੇਰੀ ਅਸਾਇਆ, ਪ
पतत पावन तेरो नाम पार ब्रह्म, पतत पावन तेरो नाम पार ब्रह्म। मैं एहा ओटाया, मैं एहा ओटाया, मैं एहा ओटाया, मैं एहा ओटाया। सतगुरु जी ने बख्शिश की है, रहाओ दा बंद है, सतगुर तेरी असाया। हे सतगुरु जी, मैनू तुहाडी सहायता की आस है, मैनू तुहाडी मदद की बहुत वड्डी आस है। गुरु की किहड़े काम विच सानू मदद की जरूरत पैंदी है? गुरु जी सानू गलत रस्ते जाण तो रोकदे ने, गुरु डिग्गियां नू उठाउंदा है। बाणी विच सतगुरु ने बहुत प्यारे बचन किए ने, गुरपुरे मेरी राख लई। गुरु पूरा रखदा है, कातों रखदा है, बुरे काम तो बचाउंदा है। दो गल्लां हुंदियां ने, एक हुंदा है इंसान बुरा काम करे, उहदी तमन्ना हुंदी है भी किसी नूं पता ना लगे भी मैं काम गलत कर रहा वां, इहते पड़दा पै जाए। कई वारी इंसान की सोच हुंदी है भी काम मैं गलत करी जावां पर पड़दा पिया रहे, दुनिया नूं पता ना लगे। दूजी सोच यह है कि महाराज मैनू गलत काम मेरे को होवे ही ना, भी मेरे को गलत रस्ता, मैं गलत रस्ते का पांधी बना ही ना। जदों मैं कितें गलत रस्ते तुर लगा, तुसी मेरी मदद करो, मेरी सहायता करो, मैं गलत रस्ते तो अपने आप नूं बचा सकां। इसे नूं बाणी विच इबादत आख्या है। जपजी साहब का पाठ सिख होने के नाते आप रोजाना करते हैं। सतगुरु जी ने बाणी विच की लिखे भला जपजी साहब, विण गुण कीते, सारे बोलो जी, विण गुण कीते भगत न होए। इहदा मतलब गुण ही इबादत है, जे गुण नहीं तो कोई बोले राम राम, कोई खुदाए, फिर तो कोई राम राम करता सब जग, फिर राम न पाया जाए। जे गुण नहीं है इबादत फिर अधूरी है। फिर पातशाह जी कहते हर हर करें नित, जिहड़ा नित शब्द डेली दीपक है, जिवें पाताला पाताल लख आगाशा आगाश, जिहड़ा लख शब्द है ना वह डेली दीपक है, जाने के लखा पताल लखा आगाश। असी कई बार ये शब्द बोलते हैं भी गुरु साहब जी ने कहा लखा पताल ते लखा आकाश ने, ये गुरु साहब जी ने नहीं कहा, दूजे मतों के लोग आते भी लखा पताल ते लखा आकाश है। गुरु साहब जी ने तो गल इतने ने आके लबेड़ दी भी लेखा होए तो लिखी है, उन्होंने लेखे विच लिया जा ही नहीं सकता, वो तो बेअंत है, कोई दस ही नहीं सकता, वो तो धरती होर पर है, होर होर। वो जिहड़ा ख्याल है वह दूजे मतां दा है। असी कई बार ये कह दें आप भी गुरु नानक साहब जी ने कहा लखा पताल ते लखा आकाश ने। जपजी साहब दे विच ना गुरु साहब ने एक बड़ी प्यारी तकनीक वरती है, पहला दूजे मतां की गल की है, खीर ते अपना पक्ष पेश किया, असी इंज मानते हैं। ये जपजी साहब नूं बड़े ध्यान नाल समझण की लोड़ है। अजे असी बड़ी छेती 15-20 मिनटां च पाठ कर दें भी मैं तो पाठ कर लिया। तुसी जपजी साहब जो ध्यान ना पढ़ोगे समझ आऊगी भी जिवें दूजिया मतों का ख्याल गुरु पातशाह जी ने पहला पेश किया, बाद विच गुरमत वाला पक्ष पेश किया, जिवें पाताला पाताल लख आगाशा आगाश, ओड़क ओड़क पालत के वेद कहन कवात, सहस 18 कहन कतेबा असूलू एकतात, लेखा होए तां यह है गुरमत वाला पक्ष। गुरमत वाला पक्ष यह कहते उन्होंने लेखे में किदा लिया सकते हो, तो बेअंत है। जो असं यह कहने भी परमात्मा का किसी ने अंत पाया नहीं, अंत कारण केते बिल लाहे ताकि अंत ना पाए जाहे, जो उस मालिक का ही तो किसी ने अंत ही नहीं पाया, फिर किदा दस सकता बंदा भी लखा पताल ते लखा आकाश, ये मतलब करोड़ शब्द तो है ही नहीं। इसे गुरु साहब जी ने गल कह दी, कह लगे वह अंत नहीं पैसा, उत्तर लेखा होए तो लिखी है, लेखे होए विनाश, वो वास्ते तो लेखा शब्द ही है नहीं, उत्थे तो पता ही नहीं भी मालिक ने किन्नी इस सृष्टि रची है, किस किस प्रकार की रची है, बेअंत जो है मालिक। तो इदा ही गुरबाणी विच बहुत थावां ते शब्द वरते हुए ने, डेली दीपका शब्द आप कहने, जो गुरमत समझने वाले थोड़े स्रोते बैठे ने, जिवें
ਇੱਥੇ ਆਖਿਆ ਪਾਤਾਲਾਂ ਪਾਤਾਲ, ਜਿਹੜਾ ਲੱਖ ਸ਼ਬਦ ਹੈ ਦੋਵੇਂ ਬੰਨੇ ਆਏਗਾ ਵੀ ਲੱਖਾਂ ਪਤਾਲ ਅਤੇ ਲੱਖਾਂ, ਜਦੋਂ ਦੇ ਅਰਥ ਕਰਨੇ ਇੱਦਾਂ ਆਉਣਗੇ ਵੀ ਲੱਖਾਂ ਪਤਾਲ ਅਤੇ ਲੱਖਾਂ ਆਕਾਸ਼, ਕਿਉਂਕਿ ਲੱਖ ਸ਼ਬਦ ਵਿੱਚ ਕਾਹ ਆ ਗਿਆ। ਇੱਦਾਂ ਹੀ ਹਰ ਹਰ ਕਰੈ ਨਿੱਤ, ਨਿੱਤ ਸ਼ਬਦ ਆ ਗਿਆ ਦੋਵੇਂ ਬੰਨੇ, ਵੀ ਹਰੀ ਹਰੀ ਵੀ ਨੇਤੀ ਕਰਦਾ ਅਤੇ ਅੱਗੇ ਆ ਗਿਆ ਕਪਟ, ਵੀ ਕਪਟ ਵੀ ਨੇਤੀ ਕਰਦਾ। ਵੀ ਜਿਹਨੂੰ ਆਪਾਂ ਸਿੱਧਾ ਕਹੀਏ ਵੀ ਰੱਬ ਰੱਬ ਵੀ ਰੋਜ਼ ਕਰਦਾ, ਰਾਮ ਰਾਮ ਵੀ ਰੋਜ਼ ਕਰਦਾ, ਅੱਲਾ ਅੱਲਾ ਵਾਹਿਗੁਰੂ ਵਾਹਿਗੁਰੂ ਰੋਜ਼ ਕਰਦਾ, ਅਤੇ ਕਪਟ ਵੀ ਰੋਜ਼ ਹੀ ਕਰਦਾ। ਹਰ ਹਰ ਕਰੈ ਨਿੱਤ ਕਪਟ ਕਮਾਵੇ, ਅੱਗੇ ਵਾਕ ਹੈ ਹਿਰਦਾ ਸ਼ੁੱਧ ਨਾ ਹੋਈ, ਹਿਰਦਾ ਸ਼ੁੱਧ ਨਹੀਂ ਹੈਗਾ, ਜਾਣੀ ਕਿ ਹਿਰਦਾ ਸਾਫ਼ ਨਹੀਂ ਹੈਗਾ। ਜ਼ੁਬਾਨ ਤੋਂ ਕਹੀ ਜਾਂਦਾ ਰੱਬ ਬੜਾ ਵੱਡਾ, ਰੱਬ ਬੜਾ ਬੇਅੰਤ ਹੈ। ਅਤੇ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਜਿਹੜੇ ਮੇਰੇ ਵੀਰ ਭੈਣਾਂ ਕਰਦੇ ਉਹਨਾਂ ਨੂੰ ਪਤਾ ਹੋਏਗਾ। ਪਾਤਸ਼ਾਹ ਜੀ ਕਹਿੰਦੇ ਆ ਉਸਤਤ ਮਨ ਮੈਂ, ਸਾਰੇ ਬੋਲੋ ਜੀ ਉਸਤਤ, ਉੱਥੇ ਸ਼ਬਦ ਮਨ ਵਰਤੇ ਆ ਮਹਾਰਾਜ ਨੇ। ਜਿੱਦਣ ਸਾਡਾ ਮਨ ਉਸਤਤ ਕਰਨ ਲੱਗ ਪਵੇਗਾ ਨਾ, ਫਿਰ ਅਸੀਂ ਗੁਣਾਂ ਦੇ ਗਾਹਕ ਬਣਾਂਗੇ, ਫਿਰ ਵਿਣ ਗੁਣ ਕੀਤੇ ਭਗਤ ਨਾ ਹੋਏ ਵਾਲੀ ਭਗਤੀ, ਵੀ ਫਿਰ ਜੇ ਗੁਣ ਨਹੀਂ ਹੈਗੇ ਫਿਰ ਇਬਾਦਤ ਨਹੀਂ ਹੈ, ਫਿਰ ਵਿਖਾਵਾ ਹੈ। ਉਸਤਤ ਮਨ ਮੈਂ ਕਰ ਨਿਰੰਕਾਰ, ਆਪਣੇ ਮਨ ਵਿੱਚ ਉਸ ਨਿਰੰਕਾਰ ਦੀ ਉਸਤਤ ਕਰਨੀ, ਅਤੇ ਕਰ ਮਨ ਮੇਰੇ, ਸਾਰੇ ਬੋਲੋ ਕਰ ਮਨ ਮੇਰੇ। ਜਿਸ ਬੰਦੇ ਦਾ ਮਨ ਉਸਤਤ ਕਰੇਗਾ ਉਹਦਾ ਵਿਹਾਰ ਸਹੀ ਹੋ ਜਾਏਗਾ, ਉਹਦਾ ਲੈਣਾ ਦੇਣਾ, ਉੱਠਣਾ ਬੈਠਣਾ, ਤੁਰਨਾ ਫਿਰਨਾ। ਲੋਕ ਉਹਦੀਆਂ ਐਗਜ਼ੈਂਪਲਾਂ ਦੇਣਗੇ ਵੀ ਯਾਰ ਵਿਹਾਰੀ ਬੰਦਾ ਹੋਵੇ ਅਤੇ ਇਹਦੇ ਵਰਗਾ ਹੋਵੇ, ਕਿਉਂਕਿ ਉਹਦਾ ਮਨ ਉਸਤਤ ਕਰਦਾ। ਜਿਹਦਾ ਮਨ ਉਸਤਤ ਨਹੀਂ ਕਰੇਗਾ, ਕੇਵਲ ਤਨ ਉਸਤਤ ਕਰੇਗਾ, ਵੀ ਜ਼ੁਬਾਨ ਤੋਂ ਕਹਿ ਲਿਆ, ਜੇ ਹਿੰਦੂ ਆ ਤਾਂ ਉਹ ਰਾਮ ਰਾਮ ਕਹੇਗਾ, ਮੁਸਲਮਾਨ ਆ ਵੀਰ ਆ ਅਤੇ ਅੱਲਾ ਅੱਲਾ ਕਹੇਗਾ, ਸਿੱਖ ਹੋਏਗਾ ਤਾਂ ਵਾਹਿਗੁਰੂ ਵਾਹਿਗੁਰੂ ਕਹੇਗਾ। ਪਰ ਜੇ ਮਨ ਉਸਤਤ ਨਹੀਂ ਕਰੇਗਾ, ਲੋਕ ਕਹਿਣਗੇ ਯਾਰ ਇਹ ਮੂੰਹ ਤੋਂ ਹੀ ਕਹਿੰਦਾ, ਅੰਦਰ ਇਹਦੇ ਕੁਝ ਨਹੀਂ ਹੈਗਾ। ਹੁੰਦਾ ਨਾ ਕਈ ਵਾਰੀ, ਹੁਣ ਧੰਨ ਗੁਰੂ ਰਾਮਦਾਸ ਮਹਾਰਾਜ, ਇਹ ਸ਼ਬਦ ਹੈ 732 ਅੰਕ 'ਤੇ, ਸੂਹੀ ਰਾਗ ਦਾ ਸ਼ਬਦ ਹੈ, ਹਰ ਹਰ ਕਰੇ ਨਿੱਤ ਕਪਟ ਕਮਾਵੇ। ਪਾਤਸ਼ਾਹ ਕਹਿੰਦੇ ਹਿਰਦਾ ਸ਼ੁੱਧ ਨਾ ਹੋਈ, ਧਿਆਨ ਨਾਲ ਸੁਣਿਓ, ਹਿਰਦਾ ਸ਼ੁੱਧ ਨਾ ਹੋਈ। ਜੇ ਹਿਰਦਾ ਹੀ ਸ਼ੁੱਧ ਨਹੀਂ ਹੈਗਾ ਤਾਂ ਫਿਰ ਜ਼ੁਬਾਨ ਤੋਂ ਹਰੀ ਹਰੀ, ਰਾਮ ਰਾਮ, ਅੱਲਾ ਅੱਲਾ, ਵਹਿਗੁਰੂ ਵਹਿਗੁਰੂ ਕੀਤੇ ਦਾ ਕੀ ਅਰਥ ਰਹਿ ਗਿਆ। ਹਰ ਹਰ ਕਰੈ ਨਿੱਤ ਕਪਟ ਕਮਾਵੇ, ਹਿਰਦਾ ਸ਼ੁੱਧ ਨਾ ਹੋਈ। ਅੱਗੇ ਸੁਣਿਓ ਵਾਕ, ਅੰਨ ਦਿਨ ਕਰਮ ਕਰੈ ਬਹੁ ਤੇਰੇ, ਦਿਨ ਰਾਤ ਕਰਮ ਕਰੀ ਜਾਂਦਾ, ਕਿਹੜੇ ਕਰਮ? ਸਰੀਰ ਦੇ ਤਲ ਉੱਪਰ, ਸਰੀਰ ਦੇ ਤਲ ਉੱਪਰ ਕਰਮ ਕਾਂਡ ਨਿਭਾਈ ਜਾਂਦਾ ਵਾ। ਪਰ ਸੁਪਨੇ, ਸਾਰੇ ਬੋਲੋ ਸਕਰੀਨ 'ਤੇ ਸ਼ਬਦ ਆ ਰਹੇ, ਸੁਪਨੇ ਬੰਦੇ ਨੂੰ ਹਕੀਕਤ ਵਿੱਚ ਸੁੱਖ ਤਾਂ ਕੀ ਮਿਲਣਾ, ਸੁਪਨਾ ਵੀ ਸੁੱਖ ਦਾ ਨਹੀਂ ਆਉਂਦਾ। ਵੀ ਚਲੋ ਬੰਦੇ ਨੂੰ ਜਾਗਦਿਆਂ ਸੁੱਖ ਮਿਲ ਜੇ ਪੂਰਾ ਦਿਨ, ਜਦੋਂ ਰਾਤ ਨੂੰ ਸੌਵੇਂ ਤਾਂ ਰਾਤ ਸੁਪਨਾ ਹੀ ਸੁੱਖ ਦਾ ਆ ਜੇ। ਜਿਸ ਬੰਦੇ ਦੇ ਕੰਮ ਪੁੱਠੇ ਹੋਣਗੇ ਉਹਨੂੰ ਸੁਪਨਾ ਵੀ ਕਦੀ ਚੰਗਾ, ਬੋਲੋ ਜੀ, ਕਿਉਂਕਿ ਸੁਪਨਾ ਵੀ ਜੇ ਸਾਡੇ ਵਿਹਾਰ ਨਾਲ ਸੰਬੰਧ ਰੱਖਦਾ ਨਾ, ਜਦੋਂ ਆਪਾਂ ਰਾਤ ਨੂੰ ਸੌਂਦੇ ਹਾਂ। ਹੁਣ ਜਿਸ ਬੰਦੇ ਨੇ ਕਦੀ ਜ਼ਿੰਦਗੀ 'ਚ ਗੁਰਦੁਆਰੇ ਆਣ ਕੇ ਪਾਠ ਨਹੀਂ ਕੀਤਾ, ਸੇਵਾ ਨਹੀਂ ਕੀਤੀ, ਉਹਨੂੰ ਸੁਪਨੇ 'ਚ ਕਦੀ ਇੱਦਾਂ ਆ ਸਕਦਾ ਵੀ ਮੈਂ ਗੁਰਦੁਆਰੇ ਦਾਲ ਬਣਾ ਰਿਹਾ ਸੀ, ਲੰਗਰ 'ਚ ਪ੍ਰਸ਼ਾਦਾ ਵਰਤਾ ਰਿਹਾ ਸੀ, ਉੱਥੇ ਮੈਂ ਗੁਰਦੁਆਰੇ ਝਾੜੂ ਪੋਚਾ ਲਾ ਰਿਹਾ ਸੀ, ਉੱਥੇ ਮੈਂ ਬਾਣੀ ਪੜ੍ਹ ਰਿਹਾ ਸੀ, ਮੈਂ ਸਵੇਰੇ ਭਾਈ ਸਾਹਿਬ ਨਾਲ ਪ੍ਰਕਾਸ਼ ਕਰਾਂ? ਕਿਉਂਕਿ ਜਿਹੜਾ ਕਰੇਗਾ ਉਹਨੂੰ ਸੁਪਨਾ ਵੀ ਆਏਗਾ। ਅਤੇ ਜਿਸ ਬੰਦੇ ਨੇ ਜ਼ਿੰਦਗੀ 'ਚ ਕਰਨੇ ਪੁੱਠੇ ਕੰਮ ਆ, ਉਹਨੂੰ ਸੁਪਨਾ ਗੁਰਦੁਆਰੇ ਦਾ ਆ ਸਕਦਾ ਭਲਾ ਕਦੀ? ਉਹਨੂੰ ਕਦੀ ਗੁਰਬਾਣੀ ਪੜ੍ਹਦਿਆਂ ਸੁਪਨਾ ਆਏਗਾ? ਮੈਂ ਸੁਪਨੇ ਵਿੱਚ ਵੀ ਸੇਵਾ ਕਰ ਰਿਹਾ ਸੀ, ਮੈਂ ਸੁਪਨੇ ਵਿੱਚ ਵੀ ਕਿਸੇ ਦਾ ਭਲਾ ਕਰ ਰਿਹਾ ਸੀ ਭਲਾ, ਮੈਂ ਸੁਪਨੇ ਵਿੱਚ ਵੀ ਕਿਸੇ ਦਾ ਕੰਮ ਸਵਾਰ ਰਿਹਾ ਸੀ। ਕਿਉਂਕਿ ਸੁਪਨਾ ਵੀ ਤਾਂ ਸਾਡੇ ਜਾਗਦੇ ਨਾਲ ਸੰਬੰਧ ਰੱਖਦਾ, ਜਿੱਦਾਂ ਦਾ ਬੰਦਾ ਦਿਨ ਵੇਲੇ ਕੰਮ ਕਰਦਾ ਉੱਦਾਂ ਦਾ ਹੀ ਫਿਰ ਰਾਤ ਨੂੰ ਖਿਆਲ ਆਏਗਾ ਉਹਦੇ ਦਿਮਾਗ ਦੇ ਵਿੱਚ, ਉਹ ਤਾਂ ਫਿਰ ਰਾਤ ਨੂੰ ਉਹਨੂੰ ਅੱਬੜਵਾਏ ਉੱਠੇਗਾ। ਕਈ ਵਾਰੀ ਅੱਧੀ ਰਾਤ ਹੀ ਅੱਖ ਉੱਠ ਜਾਣ ਵੀ ਕਿਤੇ ਕੋਈ ਘਟਨਾ ਵਾਪਰ ਗਈ ਹੈ, ਮੇਰੇ ਪਿੱਛੇ ਪੁਲਿਸ ਪਈ ਹੈ, ਮੈਂ ਫੜਿਆ ਨਹੀਂ ਜਾ ਰਿਹਾ। ਕਈ ਵਾਰੀ ਐਸਾ ਵੀ ਹੁੰਦਾ ਸੁਪਨਾ ਇੱਦਾਂ ਦਾ ਭਿਅੰਕਰ ਆਉਂਦਾ ਵੀ ਬੰਦਾ ਅੱਗੇ ਅੱਗੇ ਭੱਜ ਰਿਹਾ, ਪਿੱਛੇ ਪਿੱਛੇ ਪੁਲਿਸ ਲੱਗੀ ਹੋਈ ਆ, ਉਹਨੂੰ ਸਮਝ ਨਹੀਂ ਆ ਰਹੀ ਵੀ ਮੈਂ ਅਪਰਾਧ ਕੀਤਾ ਕਿਹੜਾ ਵਾ। ਕਿਸੇ ਦੀ ਰਾਤ ਮੌਤ ਵੇਖ ਲਈ ਨਹੀਂ ਸੁਪਨੇ ਵਿੱਚ, ਫਲਾਣੇ ਥਾਂ ਨਾਲ ਘਟਨਾ ਵਾਪਰ ਗਈ, ਕਿਤੇ ਐਕਸੀਡੈਂਟ ਹੋ ਗਿਆ, ਕੁਝ ਦਿਮਾਗ ਜਿਹਨ ਦੇ ਵਿੱਚ ਵਿਚਾਰ ਪੁੱਠੇ ਚੱਲ ਰਹੇ ਨੇ। ਹੁਣ ਇੱਥੇ ਸ਼ਬਦ ਵਰਤਿਆ, ਕਹਿਣ ਲੱਗੇ ਜੇ ਕਰਮ ਚੰਗੇ ਨਹੀਂ ਕਰੇਗਾ। ਇੱਕ ਗੱਲ ਦਾ ਖਿਆਲ ਰੱਖਣਾ, ਬਾਣੀ 'ਚ ਚੰਗੇ ਕਰਮਾਂ ਨੂੰ ਇਬਾਦਤ ਆਖਿਆ, ਚੰਗੇ ਕਰਮਾਂ ਨੂੰ ਬੰਦਗੀ ਆਖਿਆ। ਜੇ ਕਰਮ ਚੰਗੇ ਨੇ ਨਾ ਪਾਤਸ਼ਾਹ ਜੀ ਕਹਿੰਦੇ, ਫਿਰ ਤੂੰ ਵਿਖਾਵਾ ਕਰਦਾ, ਮਹਾਰਾਜ ਕਹਿੰਦੇ ਨੇ, ਫਿਰ ਤੂੰ ਨਾਟਕ ਕਰਦਾ। ਫਿਰ ਤੁਹਾਡੇ ਸਾਹਮਣੇ ਸ਼ਬਦ ਨੇ, ਹਰ ਹਰ ਕਰੈ ਨਿੱਤ ਕਪਟ ਕਮਾਵੇ, ਹਿਰਦਾ ਸ਼ੁੱਧ ਨਾ ਹੋਈ। ਅੰਨ ਦਿਨ ਕਰਮ ਕਰੈ ਬਹੁ ਤੇਰੇ, ਸੁਪਨੇ ਸੁੱਖ ਨਾ ਹੋਈ। ਗਿਆਨੀ ਗੁਰਬਿਨ ਭਗਤ ਨਾ ਹੋਈ। ਕਿਉਂ ਸਾਹ ਸੰਗਤ ਜੀ? ਕਿਸੇ ਅਗਿਆਨੀ ਨੂੰ ਕਹਿਣ 'ਤੇ ਗੱਲ ਫੱਬਦੀ ਆ, ਇਹ ਤਾਂ ਸ਼ਬਦ ਵੀ ਗਿਆਨੀ ਵਰਤਿਆ ਮਹਾਰਾਜ ਨੇ।
ਵੀ ਜਿਹੜਾ ਆਪਣੇ ਆਪ ਨੂੰ ਕਹਿੰਦਾ ਮੈਨੂੰ ਧਰਮ ਦੀ ਸੋਝੀ, ਮਹਾਰਾਜ ਕਹਿੰਦੇ ਗੁਰੂ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ, ਗਿਆਨੀ ਗੁਰ ਬਿਨ ਭਗਤ ਨਾ ਹੋਈ, ਕੋਰੇ ਰੰਗ ਕਦੇ ਨਾ ਚੜ੍ਹੇ ਜੇ ਲੋਚੇ ਸਭ ਕੋਈ। ਕੋਰੇ ਕੱਪੜੇ 'ਤੇ ਕਦੀ ਰੰਗ ਨਹੀਂ ਚੜ੍ਹਦਾ, ਕੱਪੜੇ ਨੂੰ ਪਹਿਲਾਂ ਪਾਹ ਲਾਉਣੀ ਪੈਂਦੀ ਹੈ, ਖੁੰਭ ਚਾੜ੍ਹਨਾ ਪੈਂਦਾ, ਫਿਰ ਜਾ ਕੇ ਕੱਪੜਾ ਰੰਗ ਫੜਦਾ, ਫਿਰ ਜਾ ਕੇ ਰੰਗ ਦੀ ਉਹਨੂੰ ਪਕੜ ਹੁੰਦੀ ਹੈ। ਗਿਆਨੀ ਗੁਰਬਿਨ ਭਗਤ ਨਾ ਹੋਈ, ਕੋਰਾ ਰੰਗ ਪਾਤਸ਼ਾਹ ਜੀ ਕਹਿੰਦੇ ਕਦੇ ਨਾ ਚੜ੍ਹੇ ਜੇ ਲੋਚੈ ਸਭ ਕੋਈ। ਲੋਚਦੇ ਆ ਗੁਰੂ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ। ਗੁਰੂ ਜੀ ਦੱਸਣਗੇ ਇਬਾਦਤ ਕੀ ਆ, ਗੁਰੂ ਜੀ ਦੱਸਣਗੇ ਤੂੰ ਕਿੱਦਾਂ ਆਪਣੀ ਜ਼ਿੰਦਗੀ 'ਚ ਚੰਗੇ ਕਰਮ ਕਰਨੇ, ਤਾਂ ਮੈਨੂੰ ਗੁਰੂ ਦੀ ਸਹਾਇਤਾ ਦੀ ਜ਼ਰੂਰਤ ਹੈ। ਸਤਿਗੁਰ ਤੇਰੀ ਅਸਾਇਆ, ਆਪਾਂ ਸ਼ਬਦ ਵਿਚਾਰ ਰਹੇ ਹਾਂ, ਸਤਿਗੁਰ ਤੇਰੀ ਅਸਾਇਆ, ਹੇ ਸਤਿਗੁਰ ਜੀ ਮੈਨੂੰ ਤੁਹਾਡੀ ਸਹਾਇਤਾ ਦੀ ਆਸ ਹੈ। ਜਿਵੇਂ ਆਪਾਂ ਸਹਾਇਤਾ ਨਹੀਂ ਮੰਗਦੇ, ਤੁਹਾਨੂੰ ਕਿਸੇ ਦੀ ਕਿਸੇ ਚੀਜ਼ ਦੀ ਜ਼ਰੂਰਤ ਪਵੇ, ਆਪਾਂ ਕਿਸੇ ਨੂੰ ਕਹਿੰਦੇ ਤੂੰ ਮੇਰੀ ਹੈਲਪ ਕਰ ਯਾਰ, ਮੇਰੀ ਸਹਾਇਤਾ ਕਰ। ਕੋਈ ਬਿਮਾਰ ਹੋਵੇ ਬੰਦਾ, ਉਹ ਕਿਸੇ ਕੋਲੋਂ ਸਹਾਇਤਾ ਮੰਗਦਾ, ਮੈਨੂੰ ਬਲੱਡ ਦੀ ਜ਼ਰੂਰਤ ਹੈ, ਮੈਨੂੰ ਮੇਰੀ ਤੂੰ ਹੈਲਪ ਕਰ, ਮੈਨੂੰ ਹੋਸਪਿਟਲ ਪਹੁੰਚਾਇਆ, ਤੂੰ ਮੇਰਾ ਕੋਈ ਕੰਮ ਵੇਖ ਦੇ ਦੋ ਦਿਨ। ਆਪਾਂ ਸਮਾਜ ਆ, ਦੁਨੀਆਂ ਵਿੱਚ ਆਪਾਂ ਰਹਿੰਦੇ, ਇੱਕ ਦੂਜੇ ਦੀ ਮਦਦ ਕਰਦੇ ਹਾਂ, ਕੋਈ ਸਾਡੀ ਮਦਦ ਕਰਦਾ, ਅਸੀਂ ਕਿਸੇ ਦੀ ਹੈਲਪ ਕਰਦੇ ਹਾਂ। ਗੁਰੂ ਪਾਤਸ਼ਾਹ ਜੀ ਕੋਲੋਂ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਆਹ ਚੀਜ਼ ਸਮਝਣ ਦੀ ਜ਼ਰੂਰਤ ਹੈ। ਗੁਰੂ ਕੋਲੋਂ ਸਾਨੂੰ ਉਹ ਸਿੱਖਿਆ, ਉਹ ਉਪਦੇਸ਼ ਸਾਡੀ ਸਹਾਇਤਾ ਕਰਦੀ ਆ ਕਿ ਅਸੀਂ ਗਲਤ ਰਸਤੇ ਦੀ ਚੋਣ ਨਾ ਕਰੀਏ, ਅਸੀਂ ਗਲਤ ਰਸਤੇ 'ਤੇ ਤੁਰੀਏ ਹੀ ਨਾ। ਮੈਂ ਆਰੰਭ 'ਚ ਕਿਹਾ ਵੀ ਪਹਿਲਾਂ ਇੱਕ ਹੁੰਦਾ ਬੰਦਾ ਵੀ ਗਲਤ ਕੰਮ ਕਰੀ ਜਾਂਦਾ, ਉਹ ਕਹਿੰਦਾ ਮਹਾਰਾਜ ਪਰਦਾ ਪੈ ਜੇ ਇਹਤੇ। ਇੱਕ ਬੰਦਾ ਰੋਜ਼ ਅਰਦਾਸ ਕਰਦਾ, ਸੱਚਿਆ ਪਾਤਸ਼ਾਹ ਮੈਨੂੰ ਬਾਹ ਫੜ ਕੇ ਰੋਕ ਲਿਓ, ਮੇਰੇ ਕੋਲੋਂ ਗਲਤ ਕੰਮ ਨਾ ਕਰਾਇਓ, ਕੋਸ਼ਿਸ਼ ਕਰਿਓ ਵੀ ਮੈਂ ਚੰਗੇ ਕੰਮ ਕਰਾਂ ਇਹਨਾਂ ਹੱਥਾਂ ਨਾਲ। ਮੈਂ ਇਹ ਅਰਦਾਸ ਕਰਦਾ ਵੀ ਇਹਨਾਂ ਹੱਥਾਂ ਨਾਲ ਚੰਗੇ ਕੰਮ ਕਰਾਂ, ਮੇਰੇ ਪੈਰ ਸਹੀ ਰਸਤੇ 'ਤੇ ਤੁਰਨ, ਮੈਂ ਅੱਖਾਂ ਨਾਲ ਸਹੀ ਵੇਖਾਂ, ਕੰਨਾਂ ਨਾਲ ਸਹੀ ਸੁਣਾਂ। ਅਤੇ ਜਾਂ ਇਹ ਕਰਿਓ ਵੀ ਜੇ ਮੈਂ ਚੰਗਾ ਨਹੀਂ ਨਾ ਕਰ ਸਕਦਾ ਤਾਂ ਮੇਰੀ ਅਰਦਾਸ ਆ ਮੇਰੇ ਕੋਲੋਂ ਮਾੜਾ ਕੋਈ ਨਾ ਕਰਾਇਓ, ਮੈਂ ਕਿਸੇ ਦਾ ਨੁਕਸਾਨ ਨਾ ਕਰ ਸਕਾਂ, ਮੈਂ ਕਿਸੇ ਦਾ ਭਲਾ ਕਰਾਂ। ਕਿਉਂਕਿ ਆਪਾਂ ਅਰਦਾਸ ਵਿੱਚ ਹੀ ਰੋਜ਼ ਕਹਿੰਦੇ ਨਾਨਕ ਨਾਮ, ਸਾਰੇ ਬੋਲੋ ਨਾਨਕ ਨਾਮ ਤੇਰੇ ਭਾਣੇ, ਇਹ ਸਰਬੱਤ ਦਾ ਭਲਾ ਆਪਣੇ ਆਪ ਹੋ ਜਾਣਾ ਜੀ। ਜਦੋਂ ਅਸੀਂ ਕਹਿੰਦੇ ਰੱਬ ਸਰਬ ਵਿਆਪਕ ਹੈ, ਤਾਂ ਸਰਬੱਤ ਦਾ ਭਲਾ ਵੀ ਮਾਨਵਤਾ ਰਾਹੀਂ ਹੋਣਾ। ਜੇ ਬੰਦਾ ਹੀ ਨਹੀਂ ਭਲਾ ਕਰੇਗਾ ਤਾਂ ਆਪਣੇ ਆਪ ਭਲਾ ਕਿੱਦਾਂ ਹੋ ਜਾਏਗਾ। ਜਾਂ ਕਾਨੂੰਨ ਹੈ, ਮੰਨ ਲਓ ਅਮੈਰੀਕਾ USA ਦਾ ਕਾਨੂੰਨ ਹੈ, ਕਾਨੂੰਨ ਵੀ ਤਾਂ ਮਨੁੱਖਾਂ ਰਾਹੀਂ ਲਾਗੂ ਹੋਣਾ ਹੈ ਨਾ, ਕਾਨੂੰਨ ਆਪਣੇ ਆਪ 'ਤੇ ਕੁਝ ਵੀ ਨਹੀਂ ਹੈਗਾ। ਜੇ ਬੰਦਾ ਹੀ ਮੰਨੇਗਾ ਨਹੀਂ ਤਾਂ ਕਾਨੂੰਨ ਕਿੱਦਾਂ ਹੋਏਗਾ। ਇਨਸਾਨ ਹੀ ਕਾਨੂੰਨ ਦੀ ਪਾਲਣਾ ਕਰਦਾ। ਹੁਣ ਮੰਨ ਲਓ ਇੱਕ ਸਕੂਲ ਦਾ ਡਿਸਿਪਲਿਨ ਹੈ, ਪਰ ਨਾ ਟੀਚਰ ਉੱਥੋਂ ਦਾ ਡਿਸਿਪਲਿਨ ਦੀ ਪਾਲਣਾ ਕਰਨ, ਨਾ ਸਟੂਡੈਂਟ ਪਾਲਣਾ ਕਰਨ, ਅਤੇ ਆਪਾਂ ਕਹੀ ਜਾਈਏ ਜੀ ਸਾਡੇ ਸਕੂਲ ਦਾ ਡਿਸਿਪਲਿਨ ਬੜਾ ਕਮਾਲਦਾ। ਡਿਸਿਪਲਿਨ ਵੀ ਟੀਚ ਕਰਨ ਵਾਲਿਆਂ ਨੇ, ਟੀਚਰਾਂ ਨੇ ਜਾਂ ਸਟੂਡੈਂਟ ਨੇ ਉਹਦੀ ਪਾਲਣਾ ਕਰਨੀ, ਤਾਂ ਡਿਸਿਪਲਿਨ ਹੈ। ਇੱਦਾਂ ਜਦੋਂ ਅਸੀਂ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਸਰਬੱਤ ਦਾ ਭਲਾ, ਅਤੇ ਸਰਬੱਤ ਦਾ ਭਲਾ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਸ਼ੁਰੂ ਕਿੱਥੋਂ ਹੁੰਦਾ? ਭਲਾ ਆਪਣੇ ਆਪ ਤੋਂ ਕਿੱਥੋਂ ਸ਼ੁਰੂ ਹੁੰਦਾ ਜੀ? ਕਿਉਂਕਿ ਆਪਾਂ ਸਾਰਿਆਂ ਅਰਦਾਸ, ਜਦੋਂ ਭਾਈ ਸਾਹਿਬ ਨੇ ਅਰਦਾਸ ਕਰਨੀ ਹੈ ਤਾਂ ਸਾਡਾ ਸਾਰਿਆਂ ਦਾ ਮੁੱਖ ਪਾਤਸ਼ਾਹ ਵੱਲ ਹੋਣਾ। ਅਸੀਂ ਸਾਰਿਆਂ ਕਹਿਣਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਇਹ ਸਰਬੱਤ ਦਾ। ਅੱਛਾ ਇੱਕ ਗੱਲ ਦਾ ਖਿਆਲ ਰੱਖਿਓ, ਜਦੋਂ ਮੈਂ ਕਿਸੇ ਦਾ ਬੁਰਾ ਸੋਚਦਾ ਨਾ, ਉਹ ਵੀ ਮੇਰੇ ਤੋਂ ਸ਼ੁਰੂ ਹੋਣਾ, ਅਤੇ ਜਦੋਂ ਭਲਾ ਕਰਦਾ ਨਾ ਮੈਂ, ਉਦੋਂ ਵੀ ਮੇਰੇ ਤੋਂ ਹੀ ਸ਼ੁਰੂ ਹੁੰਦਾ। ਸ਼ੁਰੂਆਤ ਮੇਰੇ ਤੋਂ ਹੋਣੀ ਆ, ਇਹ ਫੈਸਲਾ ਮੇਰਾ ਵੀ ਮੈਂ ਬੁਰਾ ਚਾਹੁੰਦਾ ਕਿ ਭਲਾ ਚਾਹੁੰਦਾ ਆਪਣਾ। ਜਦੋਂ ਕਈ ਵਾਰੀ ਮੈਂ ਕਿਸੇ ਦਾ ਬੁਰਾ ਸੋਚਦਾ ਨਾ, ਉਹਦੀ ਆਰੰਭਤਾ ਮੇਰੇ ਤੋਂ ਹੋਣੀ ਹੈ, ਸ਼ੁਰੂਆਤ ਮੇਰੇ ਤੋਂ ਹੋਣੀ ਹੈ। ਜਦੋਂ ਤੁਸੀਂ ਭਲਾ ਚਾਹੁੰਦੇ ਹੋ, ਉਹਦੀ ਸ਼ੁਰੂਆਤ ਵੀ ਤੁਹਾਡੇ ਆਪਣੇ ਆਪ ਤੋਂ ਹੋਣੀ। ਚਲੋ ਲਓ ਜੀ ਗੱਲ ਆਪਾਂ ਕਰੀਏ, ਆਪਾਂ ਮਹਾਰਾਜ ਨੂੰ ਪੁੱਛੀਏ ਵੀ ਮਹਾਰਾਜ ਅਸੀਂ ਸਾਰੇ ਭਲਾ ਚਾਹੁੰਦੇ ਹਾਂ, ਸਰਬੱਤ ਦਾ ਭਲਾ ਚਾਹੁੰਦੇ ਹਾਂ, ਅਤੇ ਗੁਰੂ ਪਾਤਸ਼ਾਹ ਜੀ ਕੀ ਕਹਿੰਦੇ ਭਲਾ? ਜਿਸ ਦੇ ਅੰਦਰ ਤਾਤ ਪਰਾਈ ਹੋਵੇ, ਸਾਰੇ ਬੋਲੋ, ਜਿਸ ਦੇ ਅੰਦਰ ਤਾਤ ਤਿਸ ਦਾ ਕਦੇ ਨਾ ਹੋਵੇ, ਸਾਰੇ ਬੋਲੋ ਤਿਸ ਦਾ। ਹੁਣ ਗੱਲ ਨਿਬੜ ਗਈ, ਸਮਝ ਆ ਗਈ ਨਾ? ਪਾਤਸ਼ਾਹ ਕਹਿੰਦੇ ਜਿਹਦੇ ਅੰਦਰ ਪਰਾਈ ਤਾਤ ਆ ਨਾ, ਉਹਦਾ ਕਦੀ ਵੀ ਭਲਾ ਨਹੀਂ ਹੋ ਸਕਦਾ। ਕਿਉਂ ਸਾਧ ਸੰਗਤ ਜੀ? ਉਹਦਾ ਕਦੇ ਵੀ ਭਲਾ, ਜਿਸ ਦੇ ਅੰਦਰ ਤਾਤ, ਸਾਰੇ ਬੋਲੋ, ਜਿਸ ਦੇ ਅੰਦਰ ਤਾਤ। ਅੱਛਾ ਤਾਤ ਪਤਾ ਕਿਹਨੂੰ? ਤਾਤ ਦਾ ਕੀ ਮੀਨਿੰਗ ਭਲਾ? ਈਰਖਾ। ਤਾਤ ਦਾ ਕੀ ਅਰਥ ਹੈ ਭਲਾ? ਜੈਲਸੀ, ਜਿਹਨੂੰ ਆਪਾਂ ਪੰਜਾਬੀ ਦੇ ਸ਼ਬਦ ਵੀ ਸਾੜਾ, ਜਿਹਨੂੰ ਆਪਾਂ ਸੌਖਾ ਸ਼ਬਦ ਬੋਲ ਦਿੰਦੇ ਹਾਂ ਆਪਾਂ, ਸਾੜਾ, ਕਿਸੇ ਦੀ ਤਰੱਕੀ ਵੇਖ ਕੇ ਅੰਦਰੋਂ ਦੁਖੀ ਹੋਣਾ, ਕਿਸੇ ਦਾ ਕਾਰੋਬਾਰ ਵੇਖ ਕੇ ਅੰਦਰੋਂ। ਕਈ ਵਾਰੀ ਕੋਈ ਕਾਰੋਬਾਰ ਸ਼ੁਰੂ ਕਰਦਾ ਤਾਂ ਤੁਹਾਨੂੰ ਲੱਡੂ ਤੁਹਾਡੇ ਅੱਗੇ ਕਰਦਾ, ਇੱਦਾਂ
लड्डूआं दा डब्बा प्लेट च पा के कोई लड्डू तुहाडे अगे करदा, तुसीं लड्डू खांदे जे ते नाले पुछदे काहदे, उह तुहानूं दसदा जी आपां बिजनेस नवां लिया। जे ते अंदरों खुशी हो फिर तां लड्डू जाऊ लंघ अंदर, ते जे खुशी ना होई अगले दे कारोबार दी फिर लड्डू फस भी सकदा ना संघ च। फिर कई वारी अखां च पानी जिहा आ जांदा ना, अगले नूं समझ आउंदी वी लड्डू करके आया कि इहनूं मेरा बिजनेस चंगा नहीं लगा। शरीर नूं बहुतियां बीमारियां खुराक नाल संबंधित नहीं हैगियां, बंदे दी सोच नाल संबंधित भी बहुत बीमारियां ने। तुहाड़े विच कोई मेडिकल लैन दा वीर बैठा हुण ते ज़्यादा पता वी जिहड़ियां बॉडी नूं बीमारियां लगियां साडा पुट्ठा सोचण नाल, पुट्ठे विचार दिमाग च आ रहे, ते बाणी सोच ही ते सही करदी आ वी तेरी सोच वधिया होवे, तेरे विचार नेक होण। हुण इत्थे गुरदेव जी कहिंदे ने जिस दे अंदर तात पर अच्छा, जिहड़ी ईरखा वा ना इहनूं बाणी च हमेशा पराए ही आख्या वा, इहनूं अपना कदी नहीं आख्या, क्योंकि ईरखा अपनी हुंदी नहीं कदी वी। ਤੁਸੀਂ ਵੈਸੇ ਕਿਸੇ ਦੀ ਵਸਤੂ ਆਪਣੇ ਘਰ ਦੋ ਦਿਨ ਰੱਖਣ ਨੂੰ ਤਿਆਰ ਨਹੀਂ, ਤੁਸੀਂ ਕਹਿੰਦੇ ਭਾਈ ਲੈ ਜਾਓ ਛੇਤੀ ਕਿਤੇ ਵੀ ਸਾਨੂੰ ਤੰਗ ਕਰਦੀ ਆ। ਕਈ ਵਾਰੀ ਵੇਖਿਆ ਨਾ ਆਪਾਂ ਘਰ 'ਚ ਕੂਕਰ ਰੱਖਦੇ ਹਾਂ, ਆਪਾਂ ਕਿਤੇ ਇੰਡੀਆ ਘੁੰਮਣ ਜਾਣਾ ਹੋਵੇ, ਕਿਸੇ ਰਿਸ਼ਤੇਦਾਰ ਨੂੰ ਇੱਥੇ ਦੂਜੀ ਕੰਟਰੀ 'ਚ ਲੈਣ ਵੇਖਣ ਜਾਣਾ ਹੋਵੇ ਜਾਂ ਕਿਤੇ ਘੁੰਮਣ ਜਾਣਾ, ਆਪਾਂ ਕਈ ਵਾਰੀ ਆਪਣਾ ਕੂਕਰ ਕਿਸੇ ਰਿਸ਼ਤੇਦਾਰ ਦੇ ਘਰ ਛੱਡ ਜਾਂਦੇ ਹਾਂ, ਉਹ ਵੀ ਉਡੀਕਦੇ ਵੀ ਕਦੋਂ ਛੇਤੀ ਆਉਣ ਅਤੇ ਆਪਣਾ ਵਾਪਸ ਲੈ ਕੇ ਜਾਣ। ਭਾਈ ਵੀ ਅਸੀਂ ਜ਼ਿਆਦਾ ਚਿਰ ਸਾਂਭ ਨਹੀਂ ਸਕਦੇ, ਕਿਉਂਕਿ ਉਹਨੂੰ ਪਤਾ ਵੀ ਇਹ ਸਾਡਾ ਨਹੀਂ, ਸਾਂਭ ਰਹੇ ਪਰ ਸਾਡਾ ਨਹੀਂ। ਅਸੀਂ ਕਿਸੇ ਦੀ ਵਸਤੂ ਨੂੰ ਬੜੀ ਛੇਤੀ ਆਪਣੇ ਘਰੋਂ ਤੋਰਦੇ ਵੀ ਸਾਡੀ ਨਹੀਂ, ਈਰਖਾ ਅਸੀਂ ਆਪਣੇ ਦਿਮਾਗ 'ਚ ਰੱਖ ਕੇ ਬੈਠੇ, ਉਹ ਵੀ ਤਾਂ ਸਾਡੀ ਹੈ ਹੀ ਨਹੀਂ ਆ। ਮੰਨ ਲਓ ਅਗਲਾ ਤਰੱਕੀ ਕਰਦਾ ਤਾਂ ਮੈਨੂੰ ਪਰੇਸ਼ਾਨੀ ਕਾਹਦੀ ਜੀ, ਪਰ ਸਮਾਜ ਵਿੱਚ ਤੁਹਾਨੂੰ ਇੱਦਾਂ ਦੇ ਬੰਦੇ ਮਿਲਣਗੇ, ਗੱਡੀ ਕੋਈ ਲਵੇਗਾ, ਕਾਰੋਬਾਰ ਕਿਸੇ ਦਾ ਖੜਾ ਹੋਏਗਾ, ਅਤੇ ਟੈਨਸ਼ਨ ਦੂਜਾ ਬੰਦਾ ਚੁੱਕੀ ਫਿਰੇਗਾ, ਇਹਨਾਂ ਗੱਡੀ ਮਹਿੰਗੀ ਲੈ ਲਈ ਆ, ਕਿਸ਼ਤਾਂ ਤਾਰ ਲੈਣਗੇ ਇਹਦੀਆਂ। ਜਿਸ ਬੰਦੇ ਨੇ ਕਾਰ ਲਈ ਆ, ਜਿਸ ਬੰਦੇ ਨੇ ਕਾਰੋਬਾਰ ਖੜਾ ਕੀਤਾ, ਉਹਨੇ ਆਪਣੇ ਪੈਰ ਵੇਖ ਕੇ, ਆਪਣੀ ਜੇਬ ਵੇਖ ਕੇ ਇਹ ਕਦਮ ਚੁੱਕਿਆ। ਭਾਈ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਪਰ ਅਸਲ 'ਚ ਸਾਨੂੰ ਹਮਦਰਦੀ ਨਹੀਂ ਹੁੰਦੀ, ਅਸੀਂ ਅੰਦਰੋਂ ਖੁਸ਼ ਹੋ ਰਹੇ ਹੁੰਦੇ ਹਾਂ ਵੀ ਇਹਦਾ ਦੁਆਲਾ ਨਿਕਲੇ ਨਾ ਕਿਤੇ, ਨਜ਼ਾਰਾ ਜਿਹਾ ਆ ਜਾਵੇ, ਇੱਕ ਵਾਰੀ ਖੁਸ਼ੀ ਬੜੀ ਹੋਵੇ ਮੈਨੂੰ। ਬਸ ਇਹ ਹੈ ਸਭ ਤੋਂ ਵੱਡੀ ਇਨਸਾਨ ਦੀ ਮਾਨਸਿਕ ਬਿਮਾਰੀ, ਜਿਸ ਵਿੱਚੋਂ ਅੱਜ ਇਨਸਾਨ ਬਾਹਰ ਨਿਕਲਣ ਨੂੰ ਛੇਤੀ ਕੀਤਿਆਂ ਤਿਆਰ ਨਹੀਂ ਹੈ। ਤਾਂ ਪਾਤਸ਼ਾਹ ਕਹਿੰਦੇ ਜਿਸ ਦੇ ਅੰਦਰ ਤਾਤ ਪਰਾਈ ਹੋਵੇ, ਜਿੰਨਾ ਜਲਦੀ ਹੁੰਦਾ ਨਾ ਇਸ ਬਿਮਾਰੀ 'ਚੋਂ ਨਿਕਲੋ, ਬਚੋ ਇਹ ਤੋਂ। ਵੀ ਹੇ ਸੱਚਿਆ ਪਾਤਸ਼ਾਹ, ਜਦੋਂ ਅਸੀਂ ਅਰਦਾਸ, ਸਾਡੀ ਤਾਂ ਅਰਦਾਸ ਹੀ ਐਡੀ ਕਮਾਲ ਦੀ ਆ ਕਿ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਲੋ ਕੇ ਸ਼ਬਦ ਬੋਲਦੇ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਤਾਂ ਲਓ ਫਿਰ ਸ਼ੁਰੂ ਕਰੋ ਆਪਣੇ ਆਪ ਤੋਂ ਕਿ ਮਹਾਰਾਜ ਅੱਜ ਤੋਂ ਬਾਅਦ ਈਰਖਾ ਨਹੀਂ ਕਰਨੀ ਕਿਸੇ ਨਾਲ, ਕਿਸੇ ਨਾਲ ਜੈਲਸੀ ਨਹੀਂ ਕਰਨੀ, ਬਸ ਕਿਸੇ ਦੀ ਤਰੱਕੀ ਵੇਖ ਕੇ ਅਪਸੈਟ ਨਹੀਂ ਹੋਣਾ, ਸਗੋਂ ਖੁਸ਼ ਹੋਣਾ, ਅਤੇ ਉੱਪਰੋਂ ਨਹੀਂ ਹੋਣਾ ਅੰਦਰੋਂ ਹੋਣਾ। ਅੰਦਰੋਂ ਚਾਹ ਹੋਵੇ ਜੇ ਕੋਈ ਅੱਗੇ ਵੱਧਦਾ ਤਾਂ ਉਹਨੂੰ ਸਗੋਂ ਸਲਾਹ ਦਿਓ ਵੀ ਸ਼ੁਕਰ ਆ ਤੂੰ ਵੀ ਅੱਗੇ ਚੱਲ ਭਾਈ। ਇਹਦੇ ਨਾਲ ਅਗਲੇ ਦਾ ਫਾਇਦਾ ਬਾਅਦ 'ਚ ਹੋਣਾ, ਸਾਡਾ ਆਪਣਾ ਫਾਇਦਾ ਬੜਾ ਵਧੀਆ ਹੋਣਾ। ਕੀ ਭਲਾ, ਅਸੀਂ ਖੁਸ਼ ਰਹਿਣਾ ਹਮੇਸ਼ਾ ਹੀ, ਅਸੀਂ ਖਿੜੇ ਰਹਿਣਾ ਵਾ, ਸਾਡੀ ਸਕਿਨ ਵਧੀਆ, ਸਾਡੀ ਬੋਡੀ ਦੇ ਇਕੱਲੇ ਇਕੱਲੇ ਅੰਗ ਖਿੜੇ ਰਹਿਣੇ ਨੇ। ਇਹਨੂੰ ਕਹਿੰਦੇ ਨਾਨਕ ਭਗਤਾਂ ਸਦਾ ਵਿਕਾਸ। ਤਜਰਬਾ ਕਰਕੇ ਵੇਖ ਲਓ ਤੁਸੀਂ, ਇੱਕ ਦਿਨ ਇੱਦਾਂ ਕਰਕੇ ਵੇ, ਪੂਰਾ ਦਿਨ ਸਵੇਰ ਤੋਂ ਲੈ ਕੇ ਨਾ ਸ਼ਾਮ ਤੱਕ ਇੱਕ ਦਿਨ ਇੱਦਾਂ ਕੱਢ ਕੇ ਵੇਖੋ, ਅਗਲਾ ਦਿਨ ਤੁਹਾਡਾ ਫੇਰ ਕਰਨਾ ਵੀ ਅਗਲੇ ਦਿਨ ਫੇਰ ਇੱਦਾਂ ਹੀ ਕਰਨਾ, ਹੌਲੀ ਹੌਲੀ ਦੋ ਦਿਨ, ਤਿੰਨ ਦਿਨ, 15 ਦਿਨ, ਮਹੀਨਾ, ਫਿਰ ਤੁਸੀਂ ਕਹਿਣਾ ਛੱਡ ਹੀ ਆ ਰਿਹਾ, ਐਵੇਂ ਬਿਮਾਰੀਆਂ ਚੱਕੀ ਫਿਰਦਾ ਸੀ, ਰੋਟੀ ਅਗਲੇ ਨੇ ਆਪਣੀ ਖਾਣੀ ਆ, ਟੈਨਸ਼ਨ ਮੈਨੂੰ ਆ। ਇਹ ਗੁਰੂ ਕੋਲੋਂ ਸਹਾਇਤਾ ਕਰਾਉਣੀ ਮੈਂ ਵੀ, ਹੇ ਸੱਚਿਆ ਪਾਤਸ਼ਾਹ ਮੇਰੀ ਮਦਦ ਕਰੋ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਕਿਸੇ ਦਾ ਵਿਗੜਿਆ ਕੰਮ ਸਵਾਰਾਂ ਅਤੇ ਕਿਸੇ ਨਾਲ ਜੈਲਸੀ ਨਾ ਕਰਾਂ। ਬਾਣੀ 'ਚ ਪਤਾ ਕਿ ਕਾਨੜਾ ਮਹਿਲਾ ਪੰਜਵਾਂ, ਬਿਸਰ ਗਈ ਸਭ ਤਾਤ। ਅੱਛਾ ਵੇਖੋ ਇੱਥੇ ਵੀ ਪਰਾਈ ਸ਼ਬਦ ਵਰਤਿਆ, ਈਰਖਾ ਸ਼ਬਦ ਬਾਣੀ 'ਚ ਜਿੱਥੇ ਵੀ ਆਊਗਾ ਨਾ, ਉੱਥੇ ਮਹਾਰਾਜ ਨੇ ਆਪਣੀ ਕਿਹਾ ਹੀ ਨਹੀਂ, ਕਿਉਂਕਿ ਆਪਣੀ ਹੁੰਦੀ ਨਹੀਂ ਈਰਖਾ ਕਦੀ ਵੀ, ਜਿਹੜੀ ਈਰਖਾ ਵਾ ਉਹ ਤਾਂ ਆਪਣੀ ਹੁੰਦੀ ਨਹੀਂ ਕਦੀ। ਅੱਛਾ ਇੱਕ ਚੇਤਾ ਹੋਰ ਰੱਖਿਓ, ਜਿਹੜੀ ਈਰਖਾ ਵਾ ਨਾ ਇਹ ਹੁੰਦੀ ਵੀ ਬਲੱਡ ਰਿਲੇਸ਼ਨ ਨਾਲ ਆ ਜ਼ਿਆਦਾ। ਇਹ ਤੁਸੀਂ ਕੀ ਸੋਚਦੇ ਹੋ, ਕਈ ਵਾਰੀ ਹੁਣ ਤੁਹਾਡਾ ਗੁਆਂਢੀ ਗੋਰਾ ਵਾ, ਉਹ $2 ਲੱਖ ਦੀ ਗੱਡੀ ਲੈਵੇ, ਤੁਹਾਨੂੰ ਕਾਹਦੀ ਟੈਨਸ਼ਨ ਆ, ਅਤੇ ਨਾ ਆਪਾਂ ਨੂੰ ਕੋਈ ਪਰੇਸ਼ਾਨੀ ਆ। ਪਰ ਆਪਣੀ ਮਾਸੀ ਦਾ ਪੁੱਤ, ਤਾਏ ਦਾ ਪੁੱਤ, ਚਾਚੇ ਦਾ ਪੁੱਤ ਕਿਤੇ ਦੂਰ ਦੂਜੀ ਕੰਟਰੀ 'ਚ ਬੈਠਾ ਵੀ ਕੋਈ ਕਾਰੋਬਾਰ ਖੜਾ ਕਰਦਾ, ਅਤੇ ਕਈ ਵਾਰੀ ਟੈਨਸ਼ਨ ਸਾਨੂੰ ਹੋ ਜਾਂਦੀ ਹੈ, ਕਿਉਂਕਿ ਬਲੱਡ ਰਿਲੇਸ਼ਨ ਆ, ਸਾਂਝ ਆ ਨਾ ਆਪਣੀ ਅੰਦਰੀ। ਉਹ ਤਾਂ ਅਗਲਾ ਚਾਅ ਨਾ ਦੱਸਦਾ, ਪਰ ਪਰੇਸ਼ਾਨੀ ਸਾਨੂੰ ਹੋ ਜਾਂਦੀ। ਜਿਹਨਾਂ ਨੂੰ ਦੂਜਿਆਂ ਦੀ ਤਰੱਕੀ ਵੇਖ ਕੇ ਖੁਸ਼ੀ ਹੁੰਦੀ ਹੈ ਨਾ, ਸਮਝ ਲਓ ਬੰਦੇ ਅੰਦਰੋਂ ਤੰਦਰੁਸਤ ਵਾ, ਉਹ ਅਰੋਗ ਆ।
ਉਹ ਬਿਲਕੁਲ ਐਨ ਉਹਨਾਂ ਦੀ ਕਾਇਆ ਕੰਚਨ ਵਰਗੀ ਆ, ਉਹ ਜ਼ਿੰਦਗੀ 'ਚ ਖਿੜੇ ਰਹਿੰਦੇ ਆ, ਹਮੇਸ਼ਾ ਵਧੀਆ ਤਰੱਕੀ ਕਰਦੇ ਆ, ਅੱਗੇ ਵੱਧਦੇ ਆ। ਵੈਸੇ ਆ ਤੁਸੀਂ ਨੋਟ ਕੀਤਾ ਹੋਣਾ, ਜਿਹੜੇ ਬੱਚੇ ਇੱਥੋਂ ਦੇ ਬੋਰਨ ਆ, ਉਹ ਇਹਨਾਂ ਬਿਮਾਰੀਆਂ ਤੋਂ ਕਾਫੀ ਹੱਦ ਤੱਕ ਬਚੇ, ਕਾਫੀ ਹੱਦ ਤੱਕ ਹੀ ਮੈਨੂੰ ਲੱਗਦਾ ਵੀ ਉਹ ਇਹਨਾਂ ਉਹਨਾਂ ਅੰਦਰ ਇਹ ਚੀਜ਼ਾਂ, ਉੱਚੀ ਬੋਲੋ ਭੈਣੋ, ਨਹੀਂ ਨਾ ਹੈਗੀਆਂ। ਸਗੋਂ ਆਪਾਂ ਕਈ ਵਾਰੀ ਭਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਸਗੋਂ ਕਹਿੰਦੇ ਵੀ ਛੱਡੋ ਪਰਾਂ, ਤੁਸੀਂ ਕੀ 24 ਘੰਟੇ ਭੂਆ ਦੀ ਨਿੰਦਿਆ ਕਰੀ ਜਾਂਦੇ ਜੇ। ਉਹ ਰੋਕਦੇ ਆ, ਉਹ ਸ਼ਬਦ ਬੋਲਦੇ ਵੀ ਨਾ ਇਹ ਕੰਮ ਕਿਉਂ ਕਰਦੇ ਹੋ ਤੁਸੀਂ, ਉਹਨਾਂ ਆਪਣੀ ਰੋਟੀ ਖਾਣੀ ਤੁਸੀਂ। ਪਰ ਸਾਡੇ ਜੇਨ ਵਿੱਚ ਐਸੀਆਂ ਗੱਲਾਂ ਪਈਆਂ, ਉਦੋਂ ਤੱਕ ਸਾਨੂੰ ਰੋਟੀ ਹਜ਼ਮ ਨਹੀਂ ਹੁੰਦੀ ਜਦੋਂ ਤੱਕ ਅਸੀਂ ਇੱਦਾਂ ਦੀ ਕੋਈ ਮਾੜੀ ਮੋਟੀ ਚੁਗਲੀ ਨਿੰਦਿਆ ਕਿਸੇ ਦੀ ਨਾ ਕਰ ਲਈ। ਇਹਨਾਂ ਤੋਂ ਬਚੋ, ਚੰਗੇ ਕੰਮ, ਚੰਗੀ ਜਿਹੜਾ ਬ੍ਰੇਨ ਆ ਇਹਨੂੰ ਚੰਗੇ ਬੰਨੇ ਲਾਓ, ਚੰਗੀ ਸੋਚ ਆਪਣੇ ਦਿਮਾਗ ਵਿੱਚ ਰੱਖੋ। ਭਗਤ ਰਵਿਦਾਸ ਜੀ ਨੇ ਨਾ ਇਸ ਨੂੰ ਬਿਵਤਾ ਆਖਿਆ ਸਾਧਸੰਗ ਜੀ ਬਾਣੀ 'ਚ, ਮੇਰੀ ਸੰਗਤ ਪੋਚ, ਸਾਰੇ ਬੋਲੋ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ। ਇੱਕ ਚੇਤਾ ਰੱਖਿਓ, ਜਦੋਂ ਜਿੱਦਾਂ ਦੀ ਬੰਦਾ ਸੰਗਤ ਕਰੇਗਾ ਸੋਚ ਵੀ ਉੱਦਾਂ ਦੀ ਹੋਏਗੀ। ਆ ਸੰਗਤ ਕਰਨ ਨੂੰ ਕਿਉਂ ਕਿਹਾ ਮਹਾਰਾਜ ਨੇ ਸਾਨੂੰ? ਕਈ ਵਾਰੀ ਬੰਦਾ ਕਹਿੰਦਾ ਮੈਨੂੰ ਵੀ ਮੈਨੂੰ ਗੁਰਦੁਆਰੇ ਆ, ਮੈਨੂੰ ਅੱਜ ਹੀ ਇੱਕ ਕੈਨੇਡਾ ਤੋਂ ਫੋਨ ਆਇਆ, ਕਹਿੰਦੇ ਜੀ ਗੁਰਦੁਆਰੇ ਜਾਣਾ ਜ਼ਰੂਰੀ ਹੈ। ਮੈਂ ਕਿਹਾ ਬਿਲਕੁਲ। ਕਹਿੰਦੇ ਫਾਇਦਾ? ਮੈਂ ਕਿਹਾ ਮਾਂ ਪ੍ਰਿੰਸੀਪਲ ਹੋਵੇ, ਪਿਤਾ ਪ੍ਰਿੰਸੀਪਲ ਹੋਵੇ ਨਾ, ਫਿਰ ਵੀ ਉਹ ਆਪਣੇ ਬੱਚੇ ਨੂੰ ਸਕੂਲ 'ਚ ਐਡਮਿਸ਼ਨ ਕਿਉਂ ਕਰਾਉਂਦੇ ਭਲਾ? ਕਿਉਂਕਿ ਜੋ ਉੱਥੇ ਉੱਠਣਾ ਬੈਠਣਾ ਸਲੀਕਾ ਸੰਸਕਾਰ ਸਕੂਲ 'ਚੋਂ ਸਿੱਖਣੇ ਆ ਨਾ, ਮਾਂ ਬਾਪ ਪੜ੍ਹ ਰਹੇ ਬੱਚੇ ਦੀ ਹੈਲਪ ਕਰਾ ਸਕਦੇ ਆ, ਪਰ ਘਰ ਸਾਰਾ ਕੁਝ, ਸਾਰੇ ਬੋਲੋ ਜੀ, ਨਹੀਂ। ਇਹ ਸੰਗਤ ਦਾ ਅਸਰ ਆ। ਜਦੋਂ ਅਸੀਂ ਇਕੱਠੇ ਬੈਠਦੇ ਹਾਂ, ਵਿਚਾਰਾਂ ਹੁੰਦੀਆਂ ਨੇ, ਸਾਧਸੰਗ ਕਰਦੇ ਹਾਂ, ਕਿਸੇ ਨੂੰ ਅਸੀਂ ਸੇਵਾ ਕਰਦਿਆਂ ਵੇਖਦੇ ਹਾਂ, ਕਿਸੇ ਨੂੰ ਝਾੜੂ ਪੋਚਾ ਲਾਉਂਦਿਆਂ ਵੇਖਦੇ ਹਾਂ, ਸਾਡਾ ਮਨ ਉੱਦਾਂ ਦਾ ਕਰਦਾ। ਇਹ ਜਿਹੜੀਆਂ ਸੰਸਥਾਵਾਂ ਸੀ ਨਾ, ਇਹ ਇਕੱਲੀ ਇਕੱਲੀ ਚੀਜ਼ ਸੰਸਥਾ ਵਾ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਅੱਜ ਹੌਲੀ ਹੌਲੀ ਅਸੀਂ ਇਹ ਜਾਂ ਜਦੋਂ ਪਾਸੇ, ਅੱਜ ਬੰਦਾ ਮਾਨਸਿਕ ਤੌਰ 'ਤੇ ਤਣਾਅ 'ਚ ਕਿਉਂ ਆ? ਇਸੇ ਕਰਕੇ। ਅੱਜ ਤੁਸੀਂ ਵੇਖੋ ਜਦੋਂ ਆ 31 ਦਸੰਬਰ ਹੁੰਦਾ, ਕਦੀ ਕਈ ਪੱਬਾਂ ਜਾਂਦੇ ਉਸ ਰਾਤ, ਕਲੱਬਾਂ ਜਾਂਦੇ, ਕਈ ਆਉਂਦੇ ਨਹੀਂ ਯਾਰ ਅਸੀਂ ਗੁਰੂ ਕੋਲ ਆਉਣਾ, ਅਸੀਂ ਗੁਰੂ ਦਾ ਉਪਦੇਸ਼ ਸੁਣਨਾ, ਅਸੀਂ ਸਾਦਾ ਸੰਗ ਕਰਨਾ। ਮੇਰੇ ਮਾਧੋ ਜੀ, ਸਤ ਸੰਗਤ ਮਿਲਿਆ ਸੋ ਤਰਿਆ, ਕਾਹਤੋਂ ਤਰਿਆ? ਬੁਰਿਆਂ ਕੰਮਾਂ ਤੋਂ ਬਚਣਾ, ਬਚਣ ਨੂੰ ਤਰਨਾ ਆਖਿਆ ਬਾਣੀ ਦੇ ਵਿੱਚ। ਤੋ ਇਸ ਕਰਕੇ ਗੁਰਦੇਵ ਜੀ ਕਿੱਥੇ ਸ਼ਬਦ ਵਰਤ ਰਹੇ ਨੇ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ। ਮੇਰੀ ਸੰਗਤ ਮਾੜੀ ਹੋ ਗਈ ਅਤੇ ਸੋਚ ਆਪੇ ਮਾੜੀ ਹੋ ਗਈ, ਮੇਰਾ ਕਰਮ ਕੁਟਲਤਾ। ਵੇਖੋ ਸ਼ਬਦ ਕਿੱਦਾਂ ਜੁੜਿਆ, ਪਹਿਲਾਂ ਸੰਗਤ, ਫਿਰ ਸੋਚ, ਫਿਰ ਕਰਮ, ਇਹ 3 ਚੀਜ਼ਾਂ ਨੇ। ਜਦੋਂ ਬੰਦਾ ਆਪਣੇ ਜਿਹਨ ਵਿੱਚ ਕੁਝ ਸੋਚਦਾ ਨਾ, ਕਰਮ ਬਾਅਦ ਵਿੱਚ ਬਣਦੇ ਆ, ਕਿਉਂਕਿ ਜੋ ਸੋਚਿਆ ਬਾਅਦ ਵਿੱਚ ਹੀ ਕਰਮ ਹੋਣਗੇ ਨਾ। ਜੇ ਮੇਰੀ ਸੋਚ ਚੰਗੀ ਆ ਤਾਂ ਮੇਰੇ ਕਰਮ ਚੰਗੇ ਹੋਣਗੇ, ਜੇ ਮੇਰੀ ਸੋਚ ਮਾੜੀ ਆ ਤਾਂ ਮੇਰੇ ਕਰਮ ਮਾੜੇ ਹੋਣਗੇ। ਐਸਾ ਕਦੀ ਵੀ ਨਹੀਂ ਹੁੰਦਾ ਬੰਦੇ ਦੀ ਸੋਚ ਮਾੜੀ ਹੋਵੇ ਅਤੇ ਕਰਮ ਚੰਗੇ ਕਰੇ, ਇਹ ਕਦੀ ਵੀ ਨਹੀਂ ਹੋ ਸਕਦਾ। ਕਈ ਕਹਿਣਗੇ ਬੰਦਾ ਦਿਲ ਦਾ ਸੱਚਾ ਹੋਣਾ ਚਾਹੀਦਾ। ਜੀ ਕਿੱਦਾਂ ਪਤਾ ਲੱਗੂ ਸਾਧਸੰਗ ਜੀ ਦਿਲ ਦਾ ਸੱਚਾ? ਉਹਦੇ ਕੰਮਾਂ 'ਚੋਂ ਪਤਾ ਲੱਗਣਾ। ਜੇ ਉਹਦੇ ਕੰਮ ਪੁੱਠੇ ਨੇ ਤਾਂ ਸਮਝ ਲਓ ਦਿਲ ਵੀ ਉਹਦਾ ਉੱਦਾਂ ਦਾ ਹੀ ਆ, ਕਿਉਂਕਿ ਜੋ ਜੀ ਹੋਏ ਸੋ ਉਗਵੈ, ਸਾਰੇ ਬੋਲੋ, ਜੋ ਜੀ ਹੋਏ ਮੂੰਹ ਕਾ ਕਹਿਆ ਵਾਓ। ਜੋ ਜੀ ਆ ਨਾ ਉੱਗੇਗਾ ਉਹ ਹੀ, ਇਹ ਕਦੀ ਨਹੀਂ ਹੋ ਸਕਦਾ। ਜੇ ਅੰਦਰ ਵਿਚਾਰ ਚੰਗੇ ਆ ਤਾਂ ਕਰਮ ਵੀ ਚੰਗੇ ਹੋਣਗੇ, ਜੇ ਵਿਚਾਰ ਮਾੜੇ ਆ ਤਾਂ ਕਰਮ ਵੀ ਮਾੜੇ ਹੋਣਗੇ, ਇਹ ਕਦੀ ਨਹੀਂ ਹੋ ਸਕਦਾ। ਕਿਉਂਕਿ ਦਿਲੋਂ ਮੁਹੱਬਤ ਜਿਨਾ ਸਹੀ ਸੱਚੇ ਆ, ਜਿਹਦੇ ਦਿਲ 'ਚ ਮੁਹੱਬਤ ਆ ਉਹ ਸੱਚਾ ਵੀ ਹੋਏਗਾ, ਕਰਮ ਵੀ ਸੱਚੇ ਹੋਣਗੇ। ਜਿਨ ਮਨ ਹੋਰ ਮੁੱਖ, ਸਾਰੇ ਬੋਲੋ, ਜਿਨ ਮਨ ਹੋਰ ਮੁੱਖ ਸਿਕਾਂਡੇ ਕੱਚਿਆ, ਜਿਹਦੇ ਮਨ 'ਚ ਹੋਰ ਵਾ, ਗੱਲ ਆਪੇ ਹੋ ਗਈ ਨਾ, ਵੀ ਮਨ ਵਿੱਚ ਵਿਚਾਰ ਮਾੜੇ ਸੀ ਅਤੇ ਮੁੱਖੋਂ ਕਹਿੰਦਾ ਵੀ ਮੈਂ ਤਾਂ ਬੜਾ ਵਧੀਆ ਇਨਸਾਨ ਹਾਂ, ਉਹ ਕੱਚਾ ਹੋ ਗਿਆ ਨਾ ਆਪੇ। ਅਤੇ ਜੇ ਮਨ ਵਿੱਚ ਵੀ ਵਿਚਾਰ ਚੰਗੇ ਹੁੰਦੇ ਅਤੇ ਮੁੱਖ 'ਚ ਵੀ ਉਹ ਹੁੰਦੇ ਅਤੇ ਕਰਮ ਵੀ ਉਹ ਹੁੰਦੇ, ਇਹਨੂੰ ਬਾਣੀ 'ਚ ਆਖਿਆ ਮਨ ਬਚਨ ਅਤੇ ਕਰਮ। ਇਹਨੂੰ ਕੀ ਆਖਿਆ ਜੀ? ਮਨ ਬਚਨ ਅਤੇ ਕਰਮ। ਜੋ ਤੁਹਾਡੇ ਮਨ ਵਿੱਚ ਹੈ ਉਹ ਤੁਹਾਡੀ ਜ਼ੁਬਾਨ ਬੋਲਦੀ ਹੈ, ਜੋ ਜ਼ੁਬਾਨ ਬੋਲਦੀ ਹੈ ਉਹਦੇ ਮੁਤਾਬਕ ਕਰਮ ਨੇ। ਜੇ 3 ਚੀਜ਼ਾਂ ਇੱਕ ਸੂਤਰ 'ਚ ਹੋ ਜਾਣ, ਮੰਨ ਲਓ ਮਨ ਵਿੱਚ ਚੰਗੇ ਵਿਚਾਰ ਆ ਗਏ, ਜ਼ੁਬਾਨ ਨੇ ਚੰਗੇ ਬੋਲ ਦਿੱਤੇ, ਕਰਮ ਵੀ ਉਹਦੇ ਮੁਤਾਬਕ ਹੋ ਗਏ, ਅਤੇ ਆਪੇ ਸੱਚਾ ਹੋ ਗਿਆ ਇਨਸਾਨ। ਵੈਸੇ ਗੁਰੂ ਪਾਤਸ਼ਾਹ ਦਾ ਸੁਪਨਾ ਵੀ ਇਹੋ ਹੀ ਆ ਕਿ ਬੰਦਾ ਸੱਚਾ ਬਣੇ। ਕਿਵੇਂ ਸਚਿਆਰਾ ਹੋਈ ਹੈ, ਕਿਵੇਂ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ। ਇਹ ਹੈ ਮਹਾਰਾਜ ਦਾ ਸੁਪਨਾ, ਟਾਰਗੇਟ ਇਹ ਆ। ਤੁਸੀਂ ਕਾਰੋਬਾਰ ਕਰੋ, ਬਿਜ਼ਨਸ ਕਰੋ, ਨੌਕਰੀਆਂ ਕਰੋ, ਧੰਦੇ ਕਰੋ, ਪਰ ਇੱਕ ਨਿਸ਼ਾਨਾ ਮਿਥ ਲਓ
कि मेरी मेरी रोज़ की प्रैक्टिस यह होनी चाहिए भी एक एक दिन मैं उत्थे पहुँचना वा कि जो मेरे मन च होवे वह मेरी जुबान बोले, जो मेरी जुबान बोले वह मेरे कर्म होण। जिदन मैं उस निशाने पर पहुँच गया ना तुसी हल्का महसूस करो, जिवें सारे दिन का बंदा थकिया जो शामां नूं आण के इशनान करता ना और रिलैक्स जिहा नहीं हुंदा, इदां फिर बाणी दे उपदेश नाल जो मेरे मन का इशनान होएगा ना मैं रिलैक्स महसूस करूँगा, ऐ भार लथिया लथिया महसूस करूँगा कि गुरबाणी किड्डा प्यारा जीवन बख्शिश करती है। अजे जोर यह लगा होया भी करम मैं जिहड़े मर्जी करी जावां महाराज इहनां ते पड़दा पाई जाए, ना ना यह नहीं कहना पड़दा पाए, कहना महाराज मेरे कोलों करम गलत होण ही ना, मेरी रख लियो गुरपुरे मेरी अमृत नाम हृदय में दीनो जन्म जन्म की उड़ी मैल कठी की ना। महाराज मेरी इको बेनती आ, वह मैं कभी कभी सोचदा असी कपड़ा गंदा पाउण नूं तैयार नहीं, मैले बर्तन च खाना खाण नूं तैयार नहीं, मैली गंदी गड्डी होवे उहदे च बहण नूं तैयार नहीं, मैला घर होवे उहदे च रहण नूं तैयार नहीं, तो मन मैल ना ही चक्या चक्की फिरदे मैल ना भरिया पिया। इस मन को जन्म जन्म की मल लागी काला हुआ स्या, इत काला स्या होया पिया। इस करके मैनू गुरु की सहायता की लोड़ आ, सतगुर तेरी असाया, हे सतगुरु जी मैनू तुहाडी सहायता की आस है, पतत पावन तेरो नाम पार ब्रह्म। पततां नू डिग्गिया होयां नू, वैसे सिख रहत मर्यादा मुताबक पतत पता कौन है, जिन्हें केस कतल किए आन कुठा मास उन्हूं पतत कहते भी जाने के तनखाही आ, बजर रहत जो हो गई, पर गुरबाणी जी सिख रहत मर्यादा 1931-32 तो 45 तक 13 साल लगे इन ये स्टडी की गई, इन पढ़िया गया विचारिया गया। वक्री गल कि अज साडे बहुते जिहड़े आ डेरेदार इस मर्यादा तो बागी ने, 13 साल लगे 1931-32 तो लैके 45 तक सिख रहत मर्यादा बनाउण विच, उह एडे एडे वड्डी वधिया सोच वाले इंसान सी, 13 साल लगे 32 तो लैके 45 तक, उहदे च पता की लिखिया। हुण जिहड़ी सिख रहत मर्यादा उह उहदी जे थोड़ा जिहा पक्ष रखिया के कोई केस कतल करा दे तो पतत, पर बाणी कोई परतनगामी हो जाए प्राया संघ कर लै तो पतत, पर गुरबाणी पता कि इहनूं पतत आखिया, जे तेरे दिमाग में गलत ख्याल भी आ गया, तेरे जेहन में गलत विचार भी आ गई, तो संघ करना तो बहुत दूर की गल है, जन के तू किसी की धी भैन वाल वेख के जे तेरे दिमाग में गलत ख्याल भी आ गया ना, तू अपने सच वाले पद तो थले जा डिगा। महाराज कहिंदे तू हेठां डिग पिया, तू पतत हो गया। पततां नूं भी पावन करन वाला है गुरु पातशाह जी, तुहाडा उपदेश, तुहाडी सिख्या, तुहाडे संस्कार। ते मैं कदी कदी सोचदा महाराज ने इह सब तो वध तुसी गुरबाणी पढ़न वाले कई मेरियां भैणां बैठियां होणगियां, तुसी कदी ध्यान नाल पढ़ के वेखो, सब तो वध जोर ही महाराज ने इस इहनां चीज़ां ते दित्ता, अपने आप नूं सवार, अपने आप नूं सवार, आप सवारे मैं मिला, मैं मिलिया। गुरु साहिब कहिंदे अपने आप नूं सवार ला, इहो ही रब पाउणा, अपने आप नूं सवार ला, इहो रब नूं पाउणा, इहो मालक दी इबादत आ। तो इत्थे पातशाह जी कहिंदे ने पतत पावन तेरो, हे पततां नूं पावन करन वाला है तेरो नाम पार ब्रह्म। मैं इहा ओट आया, मैनू इहो ओट आ, मैनू इहो आसरा वा, मैनू भरोसा तुहाडे ते। रे मूड़े असा महला पंजवां, पहला बंद, रे मुड़े लाहे को तू टीला टीला, हे मुड़े, मुड़ा मुड़े दा अर्थ है मूर्ख, ये ना अपना तवाले शब्द है साध संगत जी, ये शब्द सिर्फ जिथे प्यार होवे ना उत्थे बोले जा सकते, जिवें पिता कई वारी पुत्र नूं मूर्ख कहिंदा ते इहदा मतलब नहीं वो दुश्मन उहदा, ये प्यार च बोले शब्द वा। कई वारी दादा परदादा नाना घरां च अपने बच्चे नूं आम ही शब्द बोल दिंदे आ, परिवार का कोई मैंबर मूर्ख कह दे ना तो बच्चा गुस्सा नहीं करता, पर राह जाता कोई बंदा किसी मूर्ख कह दे तो सीधी लड़ाई है भी तू मैनू मूर्ख किवें कहता भी, ये अपना तो गुरु जी प्यार च भेज के अपने सिख बच्चे कहिंदे ने रे मूड़े हे मूर्ख, लाहे कौ तू टीला टीला, लाहे वास्ते तू ढिला ढिला, लाभ वाले काम किहड़े, लाभ वाले काम जिहदे नाल तेरा आत्मक पद्धर उच्चा होना, तू अपनी सोच उच्ची करनी आ, वह कामों वास्ते तू ढिला वा। तोटे को बेग ताया, तोटा कहिंदे ने घाटा, जिहड़ा घाटे वाले काम आ उहनां वास्ते तेरे च एनर्जी बहुत है, तेरे च बड़ी वड्डी पावर है। हुण तुसीं कदी वेखो माड़िया कामां वास्ते बंदे च बड़ी ताकत है, चंगे काम वास्ते बंदे कोल बहाने ने, कदी किसे इंसान ने माड़ा काम करना होवे कदी बहाना लाया, उते बहाना लाउण दी लोड़ ही नहीं,
ਬਾਣੀਆਂ ਦੀ ਨਹਿ ਬਿਲੰਬ ਧਰਮੋਂ ਬਿਲੰਬ ਪਾਪੋਂ। ਚੰਗਾ ਕੰਮ ਕਰਨ ਲੱਗਿਆ ਹੋਵੇ ਤਾਂ ਦੇਰੀ ਨਹੀਂ ਕਰਨੀ ਚਾਹੀਦੀ, ਮਾੜਾ ਕੰਮ ਕਰਨਾ ਹੋਵੇ ਤਾਂ ਡਿਲੇਅ ਕਰੋ, ਦੇਰ ਕਰੋ, ਹੋ ਸਕਦਾ ਤੁਹਾਡੇ ਵਿਚਾਰ ਬਦਲ ਜਾਣ, ਹੋ ਸਕਦਾ ਕੋਈ ਚੰਗਾ ਇਨਸਾਨ ਤੁਹਾਨੂੰ ਗਲਤ ਰਸਤੇ ਤੋਂ ਬਚਾ ਦੇਵੇ। ਪਰ ਕੰਮ ਉਲਟਾ ਹੁੰਦਾ, ਮਾੜੇ ਵਿਚਾਰ ਆਉਂਦੇ ਮਗਰੋਂ ਆ ਅਤੇ ਅਸੀਂ ਕਰਦੇ ਪਹਿਲਾਂ ਵਾ, ਚੰਗੇ ਖਿਆਲ ਆਉਂਦੇ ਮਨ 'ਚ ਬਹੁਤ ਆ, ਪਰ ਸੋਚੀ ਜਾਣਗੇ ਸਹਿਜ ਪਾਠ ਆਰੰਭ ਕਰਨਾ, ਚਲੋ ਕੱਲ੍ਹ ਨੂੰ ਕਰ ਲਾਂਗੇ, ਕੱਲ੍ਹ ਫੇਰ ਨਹੀਂ ਆਉਣਾ, ਕੱਲ੍ਹ ਆਉਣਾ ਕਦੇ ਪਰਸੋਂ ਕਰ ਲਾਂਗੇ, ਪਰਸੋਂ ਫੇਰ ਨਹੀਂ ਆਉਣਾ। ਕਈਆਂ ਦੀ ਜ਼ਿੰਦਗੀ ਲੰਘ ਗਈ। ਆ ਮੈਂ ਜਾਂਦਾ ਨਾ ਗੁਰਦੁਆਰਿਆਂ 'ਚ, ਕਈ ਵੀਰ ਕਹਿਣਗੇ ਭਾਈ ਸਾਹਿਬ ਜੀ ਸਹਿਜ ਪਾਠ ਆਰੰਭ ਕਰਨਾ ਕਿੱਦਾਂ ਕਰੀਏ। ਇੱਕ ਲਾਗੇ ਬੰਦਾ ਖਲੋਤਾ ਆਉਂਦਾ, ਭਾਈ ਸਾਹਿਬ ਜੀ ਇਹਨੇ ਪਿਛਲੇ ਸਾਲ ਵੀ ਪੁੱਛਿਆ ਸੀ ਤੁਹਾਨੂੰ, ਸ਼ੁਰੂ ਇਹਨੇ ਅਜੇ ਤੱਕ ਨਹੀਂ ਕੀਤਾ। ਵੀ ਯਾਨੀ ਕਿ ਪੁੱਛੀ ਜਾਣਾ ਵਾ ਰਾਹ, ਪੁੱਛੀ ਜਾਣਾ ਵਾ ਤੁਰਨ ਦਾ ਯਤਨ ਨਹੀਂ ਕਰਨਾ। ਕਦੀ ਐਸਾ ਹੋਇਆ ਕਿ ਮਾੜਾ ਕੰਮ ਵੀ ਕਦੀ ਕਿਸੇ ਨੇ ਪੁੱਛਿਆ ਹੋਵੇ ਅਤੇ ਕੀਤਾ ਨਾ ਹੋਵੇ? ਮਾੜਾ ਕੰਮ ਤਾਂ ਬੰਦਾ ਕਰਨ ਤੋਂ ਬਾਅਦ ਕਈ ਵਾਰੀ ਦੱਸਣ ਦੀ ਵੀ ਕੋਸ਼ਿਸ਼ ਨਹੀਂ ਕਰਦਾ, ਪਰ ਚੰਗੇ ਕੰਮ ਵਾਸਤੇ ਸਾਰੀ ਜ਼ਿੰਦਗੀ ਬੰਦਾ ਪੁੱਛਦਾ ਹੀ ਰਹਿੰਦਾ ਹੈ। ਰੇ ਮੁੜੇ ਲਾਹੇ ਕਹੋ ਤੂੰ ਢੀਲਾ ਢੀਲਾ, ਤੋਟੇ ਕੋ ਬੇਗਤਾਇਆ ਸਸਤ ਵੱਖਰ। ਸਸਤ ਕਹਿੰਦੇ ਨੇ ਜਿਹੜਾ ਸੌਦਾ ਬਿਲਕੁਲ ਸਸਤਾ ਵਾ। ਹੁਣ ਸਾਹ ਸਿੰਘ ਜਿਹੜੇ ਗੁਣ ਵਾ, ਰੱਬੀ ਗੁਣ ਵਾ, ਇਹਨਾਂ ਨੂੰ ਇਕੱਠੇ ਕਰਨ ਵਾਸਤੇ ਕੋਈ ਪੈਸਾ ਦੇਣਾ ਪੈਂਦਾ? ਕੋਈ ਖਰਚਾ ਕਰਨਾ ਪੈਂਦਾ? ਗਰੀਬ ਵੀ ਕਰ ਸਕਦਾ, ਅਮੀਰ ਵੀ ਕਰ। ਇਹ ਸੌਦਾ ਬਿਲਕੁਲ ਸਸਤਾ ਵਾ। ਅਜੇ ਗਰੋਸਰੀ ਬਾਰੇ ਤਾਂ ਕਹਿ ਸਕਦੇ ਹੋ, ਜਦੋਂ ਕੋਈ ਜ਼ਿਆਦਾ ਪੈਸੇ ਉਹ ਵਧੀਆ ਲੈ ਆਉਂਦਾ, ਜਦੋਂ ਘੱਟ ਵਾ ਉਹ ਮਾੜੀ ਲੈ ਆਉਂਦਾ, ਜਦੋਂ ਕੋਈ ਜ਼ਿਆਦਾ ਪੈਸਾ ਉਹ ਵੱਡੇ ਘਰ 'ਚ ਰਹਿੰਦਾ, ਉਹਦੇ ਕੋਲ ਵੱਡੀ ਗੱਡੀ ਆ। ਗੁਣਾਂ ਵਾਸਤੇ ਤਾਂ ਬਰਾਬਰਤਾ ਨਾ, ਜਿਹੜੀ ਗੁਣਾਂ ਦੀ ਬੰਦਗੀ ਆ ਉੱਥੇ ਤਾਂ ਕੋਈ ਅਮੀਰੀ ਗਰੀਬੀ ਨਹੀਂ ਨਾ ਹੈਗੀ, ਕਿਉਂਕਿ ਉਹ ਤਾਂ ਹੈ ਹੀ ਫਰੀ ਵਾ, ਜਿੰਨੇ ਮਰਜ਼ੀ ਇਕੱਠੇ ਕਰੀ ਜਾਓ। ਇਸ ਧਨ ਨੂੰ ਤਾਂ ਬਣ ਜਾ ਕੇ ਖਾਵੇਂ ਖਰਚੇ, ਸਾਰੇ ਬੋਲੋ ਖਾਵੇਂ ਖਰਚੇ, ਰਲ ਮਿਲ ਭਾਈ ਤੋਟ ਨਾ ਆਵੇ। ਇਹ ਤਾਂ ਤੋਟ ਆਉਂਦੀ ਨਹੀਂ, ਜਿੰਨਾ ਵਰਤੋਗੇ ਉੱਨਾ ਵਧੀ ਜਾਣਾ ਵਾ। ਤੂੰ ਇਸ ਕਰਕੇ ਸਸਤ ਵੱਖਰ ਤੂੰ ਕਿੰਨੇ ਨਾਹੀਂ, ਤੂੰ ਇਕੱਠਾ ਨਹੀਂ ਕਰਦਾ ਜਿਹੜਾ ਸੌਦਾ ਬਿਲਕੁਲ ਸਸਤਾ ਵਾ। ਪਾਪੀ ਬਾਂਧਾ ਰੇਨਾਇਆ, ਰੇਨਾਇਆ ਦਾ ਅਰਥ ਵਾ ਕਰਜ਼ਾ। ਜਿਵੇਂ ਬੰਦੇ ਦੇ ਸਿਰ 'ਤੇ ਲੋਨ ਹੋਵੇ, ਕਰਜ਼ਾ ਹੋਵੇ, ਤਾਂ ਬੰਦਾ ਆਪਣੇ ਪਰਿਵਾਰ ਨਾਲ ਗੱਲਾਂ ਨਹੀਂ ਕਰਦਾ ਵੀ ਥੋੜ੍ਹੇ ਜਿਹੇ ਖਰਚੇ ਘਟਾਈਏ, ਕਰਜ਼ੇ ਦੀ ਕਿਸ਼ਤ ਵਧਾਈਏ, ਕਰਜ਼ਾ ਆਪਣੇ ਸਿਰ ਤੋਂ ਛੇਤੀ ਲਵੇ ਅਤੇ ਆਪਾਂ ਇਹ ਤੋਂ ਫਰੀ ਹੋਈਏ, ਬੰਦਾ ਚਾਹੁੰਦਾ ਨਾ। ਪਰ ਇੱਥੇ ਪਾਪਾਂ ਦਾ ਕਰਜ਼ਾ ਸਿਰ 'ਤੇ ਹੋਰ ਚੱਕੀ ਜਾਂਦਾ ਬਈ, ਤੂੰ ਆਪਣੇ ਦਿਮਾਗ 'ਤੇ ਹੋਰ ਲੋਡ ਪਾਈ ਜਾਂਦਾ। ਪਾਪੀ ਬਾਂਧਾ ਰੇਨਾਇਆ, ਪਾਪੀ ਬੰਦੇ ਨੇ ਇੱਕ ਗੱਲ ਦਾ ਖਿਆਲ, ਜਿਹੜਾ ਪਾਪ ਆ ਨਾ ਇਨਸਾਨ ਮਨ ਦੇ ਤਲ 'ਤੇ ਕਰਦਾ, ਜਿਹੜਾ ਪਾਪ ਸ਼ਬਦ ਹੈ ਨਾ ਇਹ ਬੰਦੇ ਦੀ ਸੋਚ ਵਿੱਚੋਂ ਪੈਦਾ ਹੁੰਦਾ। ਜਦੋਂ ਮਾੜੀ ਸੋਚ ਹੈ ਸਮਝ ਲਓ ਬੰਦਾ ਪਾਪ ਕਰ ਰਿਹਾ। ਕਈ ਵਾਰੀ ਨਾ ਸਾਡੇ ਸ਼ਬਦ ਐਸੇ ਨੇ, ਅਸੀਂ ਕਹਿੰਦੇ ਬੰਦਾ ਕਹਿੰਦਾ ਮੈਂ ਜ਼ਿੰਦਗੀ 'ਚ ਪਾਪ ਨਹੀਂ ਕੀਤਾ, ਉਹਨੂੰ ਅਜੇ ਤੱਕ ਪਾਪ ਦੀ ਪਰਿਭਾਸ਼ਾ ਦਾ ਹੀ ਨਹੀਂ ਪਤਾ ਵੀ ਪਾਪ ਹੁੰਦਾ ਕੀ ਅਸਲ ਦੇ ਵਿੱਚ। ਮੰਨ ਲਓ ਇੱਕ ਸੱਸ ਆਪਣੇ ਘਰ 'ਚ ਆਪਣੀ ਨੂੰਹ ਬਾਰੇ ਪੁੱਠਾ ਸੋਚ ਰਹੀ ਹੈ, ਅਤੇ ਤੁਸੀਂ ਕੀ ਸੋਚਦੇ ਹੋ? ਪਾਪ ਨਹੀਂ, ਉਹ ਪਾਪ। ਜੇ ਇੱਕ ਫਰੈਂਡ ਆਪਣੇ ਫਰੈਂਡ ਬਾਰੇ ਮਾੜਾ ਸੋਚ ਰਿਹਾ, ਇੱਕ ਵਰਕਰ ਆਪਣੇ ਬੌਸ ਬਾਰੇ ਮਾੜਾ ਸੋਚ ਰਿਹਾ ਵਾ, ਚੰਗਾ ਨਹੀਂ ਸੋਚ ਰਿਹਾ, ਤਾਂ ਸਮਝ ਲਓ ਪਾਪ ਵਾ। ਮੰਨ ਲਓ ਤੁਸੀਂ ਕਿਸੇ ਜਗ੍ਹਾ ਚੋਰੀ ਕਰਨੀ ਹੈ, ਸੋਚ ਰਹੇ ਹੋ ਅਜੇ ਪਾਪ ਹੈ, ਪਰ ਕੀਤੀ ਥੋੜ੍ਹਾ ਅਜੇ, ਜਦੋਂ ਮੈਂ ਚੋਰੀ ਕਰ ਲਈ ਫਿਰ ਅਪਰਾਧ ਬਣਿਆ। ਜਿਹੜਾ ਪਾਪ ਹੁੰਦਾ ਮਨ ਦੇ ਤਲ 'ਤੇ ਹੁੰਦਾ, ਅਪਰਾਧ ਜਿਹੜਾ ਉਹ ਤਨ ਦੇ ਤਲ 'ਤੇ ਹੁੰਦਾ। ਪਾਪ ਦਾ ਤਾਂ ਕੋਈ ਪਰੂਫ ਹੀ ਨਹੀਂ ਹੈਗਾ ਕਿਸੇ ਕੋਲ, ਤੁਸੀਂ ਦਿਮਾਗ 'ਚ ਸੋਚੀ ਜਾਓ ਜਿੰਨਾ ਮਰਜ਼ੀ, ਕਿਸੇ ਦੇ ਕੋਲ ਕੀ ਪਰੂਫ ਹੈ? ਜਦੋਂ ਇਹ ਪਾਪ ਨੂੰ ਪ੍ਰੈਕਟੀਕਲ ਰੂਪ ਦੇਤਾ ਉਦੋਂ ਅਪਰਾਧ ਬਣ ਜਾਣਾ। ਤਾਂ ਬਾਣੀ 'ਚ ਆਖਿਆ ਸੀ ਨਾ ਕਬੀਰ ਪਾਪੀ ਭਗਤ ਨਾ ਭਾਵਈ, ਯਾਨੀ ਕਿ ਪਾਪੀ ਬੰਦੇ ਨੂੰ ਭਗਤੀ ਨਹੀਂ ਚੰਗੀ ਲੱਗਦੀ। ਯਾਨੀ ਕਿ ਮਨ ਦੇ ਤਲ 'ਤੇ ਹੈ ਨਾ, ਜਿਸ ਬੰਦੇ ਦੀ ਸੋਚ ਹੀ ਮਾੜੀ ਆ ਉਹਨੂੰ ਬੰਦਗੀ ਕਿੱਦਾਂ ਚੰਗੀ ਲੱਗ ਜੂਗੀ, ਉਹਨੂੰ ਗੁਰੂ ਕਿੱਦਾਂ ਚੰਗਾ ਲੱਗ ਜੂਗਾ, ਕਿਉਂਕਿ ਸੋਚ ਮਾੜੀ ਆ। ਜਦੋਂ ਸੋਚ ਚੰਗੀ ਹੋਏਗੀ ਉਹਨੂੰ ਗੁਰੂ ਬੜਾ ਪਿਆਰਾ ਲੱਗੇਗਾ, ਉਹਨੂੰ ਗੁਰੂ ਬੜਾ ਮਿੱਠਾ ਲੱਗਿਆ। ਕਬੀਰ ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਏ। ਹੇ ਕਬੀਰ ਆਖ, ਪਾਪੀ ਬੰਦੇ ਨੂੰ ਭਗਤੀ ਨਹੀਂ ਚੰਗੀ ਲੱਗਦੀ। ਇਬਾਦਤ ਭਗਤੀ ਸਮਝ ਗਏ, ਗੁਣ ਵਿਣ ਗੁਣ ਕੀਤੇ। ਹੁਣ ਜਦੋਂ ਨਾਲ ਨਾਲ ਵਿਚਾਰਾਂ ਕਰਾਂਗੇ ਸਮਝ ਆ ਜੂਗੀ, ਗੁਣ ਭਗਤੀ ਆ ਅਤੇ ਪਾਪੀ ਬੰਦੇ ਨੂੰ ਗੁਣ ਚੰਗੇ ਨਹੀਂ ਲੱਗਣੇ, ਕਿਉਂਕਿ ਪਾਪੀ ਬੰਦੇ ਦੇ ਵਿੱਚ ਔਗਣ ਆ, ਔਗਣ ਮਨ ਦੇ ਤਲ 'ਤੇ ਹੋਣੇ ਆ, ਉਹਨੂੰ ਗੁਣ ਚੰਗੇ ਨਹੀਂ ਲੱਗਣੇ। ਕਬੀਰ ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਏ। ਉਹਨੂੰ ਹਰੀ ਦੀ ਪੂਜਾ ਸੁਹਾਏ ਸੁੱਖ ਦੇਣ ਵਾਲੀ ਲੱਗਣੀ ਨਹੀਂ। ਮਾਖੀ ਚੰਦਨ ਪਰ ਹਰ ਹੈ, ਜਿਵੇਂ ਮੱਖੀ ਜਿਹੜੀ ਆ ਨਾ, ਹੁਣ ਚੰਦਨ ਹੈ ਬੜੀ ਚੰਗੀ ਚੀਜ਼ ਹੈ ਪਰ ਮੱਖੀ ਨੂੰ ਨਹੀਂ ਨਾ ਚੰਗਾ ਲੱਗਦਾ, ਉਹ ਤਾਂ ਗੰਦਗੀ ਦੇ ਢੇਰ 'ਤੇ ਜਾ ਕੇ ਬਹਿਣਾ ਪਸੰਦ ਕਰਦੀ ਹੈ। ਜਹਿ ਬੇਗੰਦ ਤਹਿ ਜਾ, ਉਹ ਜਿੱਥੇ ਗੰਦਗੀ ਦਾ ਢੇਰ ਹੁੰਦਾ ਵਾ ਉੱਧਰ ਨੂੰ ਭੱਜਦੀ ਆ, ਮਾੜੀਆਂ ਗੱਲਾਂ ਉਹਨੂੰ ਚੰਗੀਆਂ ਲੱਗਣੀਆਂ। ਇੱਥੇ ਆਉਣਾ ਮੱਖੀ ਕੌਣ ਹੈ? ਮੱਖੀ ਦੀ ਜੂਨ ਪ੍ਰੈਕਟੀਕਲ ਬੰਦਾ ਭੋਗ ਰਿਹਾ ਵੀ ਜਿਹਨੂੰ ਚੰਗੀਆਂ ਗੱਲਾਂ ਮਾੜੀਆਂ ਲੱਗਣ ਅਤੇ ਮਾੜੀਆਂ ਗੱਲਾਂ ਚੰਗੀਆਂ ਲੱਗਣ,
समझ लो इंसान प्रैक्टिकल एक मक्खी की जून भोग रहा तो अंदर पाप वाली विचार लैके बैठा है। इस करके पातशाह जी कहते ने पापी बांधा रे नाया, पापी बंदा करजे दियां पंडा बन बन के करजाई हो के अपनी जिंदगी जिंदा है। इस करके महाराज सानू तुहाडी सहायता की लोड़ है, असी इन्हां करजे दियां पंडा तो मुक्त हो के वधिया इंसान बनने चाहते हाँ। गंदन वैन सुने उरझावै, गंदन दा अर्थ है गंदे, वैन दा अर्थ है गीत। गंदे गीत सुन सुन के, माड़ियां गल्लां सुन सुन के बड़े खुश हुंदे आ। वैसे जिहड़ा मानव आ ना साध संगत जी, जो असी सुनते हाँ, जो असी वेखते हाँ, जो असी बोलते हाँ, जां जिद्दां दी असी सोसाइटी च रहिंदे, मन भी साडा उदां दा बनता जांदा वा। तां बाणी चाहिया सी ना कबीर, मन पंखी भयो उड उड दह दिश जाए, जो जैसी संगत मिले सो तैसो फल खाए। तुसी मैं अपनी जिंदगी च वेख्या कई बंदे जिहड़े अत दे ड्रगी हुंदे ने, वड्डे तो वड्डा नशेड़ी बंदा भी अपनी जिंदगी सवार सकदा है, पर उहदे वास्ते सब तो पहला उहदी तुहानूं सोसाइटी चेंज करनी पवेगी। उहदे जिहड़े दोस्त मित्र आ जिन्हां विच उह जिथों उहनूं लत लगी होई है, फिर अद्धा अद्धी हैल्प उहनूं अपने आप की करनी पैणी भी मैं इस दलदल चों बाहर निकलना पैणा, थोड़ी बहुती वातावरण बाहर दा है। बड़े बंदे ने जिहड़ां ने अपनी जिंदगी च इस कोड नूं अपने गलों लाया, मैं इस दलदल चों बाहर निकलना चाहुंना। इस करके सोसाइटी बहुत वड्डी, जिहड़ी असर संगत दा बड़ा वड्डा असर वा। तुसीं जिद्दां दे माहौल च, कई वारी बंदा कहिंदा की फर्क पैंदा, फर्क पैंदा क्यों नहीं, बहुत फर्क पैंदा। जे फर्क ना पैंदा होवे तो सतगुरु नूं कदी ना बाणी च लिखणा पैंदा इह गल्लां कि जिद्दां दे तुसीं लोकां च रहोगे, जिद्दां दी तुसीं सोसाइटी विच रहोगे, तुहाडे बच्चे दे फ्रेंड किद्दां दे ने, उत्थों तुहानूं अपने बच्चे की सोच का पता लग जाणा है। किद्दां दे दोस्तां मित्रां दे विच रहिंदा है उत्थों पता लग जूगा जी सोच किद्दां दी है। तो गुरु पातशाह जी ने तां ही सानूं आख्या सी चंगे इंसानां विच रहिण दी आदत पा भाई, चंगी सोच अपने दिमाग च रख, चंगे विचार अपनी जिंदगी च लैके आ, इहदा तैनूं फायदा होएगा, नुकसान कदी नहीं होएगा। जिहड़े गुण वा ज्यों ज्यों अपने पल्ले बनता जाएगा तेरी जिंदगी खूबसूरत बनती जाएगी, तू अपनी जिंदगी नूं निखारदा जाएगा, सोहना बनता जाएगा तेरा जीवन। तू हजूर कहिंदे गंदन वैन सुने उरझावै, गंदन वैन गंदे गीत सुन के तू बड़ा खुश हुंदा है। नाम लै त अलकाया, जदों तू नाम लैण दी वारी आउंदी आ उदों तेरे ते आलस आ जांदा। तुसीं वेखो जदों कोई बंदा माड़ियां गल्लां सुणदा होवे, कोई मूवी वेंदा होवे, कदी किसे नूं ऐसा भी थिएटर जा के नींद आ गई होवे, उत्थे ते बंदे नूं पता भी ढाई घंटे मैं अखां ऐं स्टोरी याद रखणी भी की वेख्या, परिवार दे मैंबर नाल गए ने, पर जदों गुरुद्वारे आउणा जां गुरु दी बाणी, कदी कई वारी बंदा अपनी नींद भी पूरी कर लैंदा, नींद आउंदी है, वासियां लैंदा, कितें घर च पाठ रखाया होवे, भाई साहब लागे पाठ करदे आ ते कई वारी लागे वासियां आ रहियां, क्योंकि साडा ध्यान है नहीं उधर। कभी ऐसा होया भी टीवी लगा होवे, उत्थे ते बंदा ध्यान ना वेंदा, सीरियल ना कदे अगे लग जा, कभी रोटी खांद्या खांद्या बंदा नूं, जिहड़ा बंदा 5 मिंट च रोटी नबेड़ दिंदा कई वारी उहनूं अद्धा घंटा लग जांदा, 20 मिंट लग जांदे, हार के घर दे कहिंदे भी रोटी खा लो जी कोई गल नहीं, इत्थे रहना सारा कुछ। यानी कि जित्थों सानूं रस आ रहा वा, अज गुरबाणी चो रस क्यों नहीं आ रहा, क्योंकि असीं इहनूं पढ़िया नहीं कदी। साकत हर रस साधना जाणिया तन अंतर होमै कंडा है, जिदन बाणी चो सानूं स्वाद आउण लग पिया फिर ते इत्थे नींद दा मतलब नहीं। इह तां एड्डी प्यारी सेज है जिथे बैठ के तुसीं रस लओगे समझोगे बाणी कहिंदी की सानूं। अज बंदा तुसीं वेखो कदी वड्डियां वड्डियां ट्रांसपोर्टां च वी वापरदा, सवेरे तो नेरा नेरा हुंदा उदों रब दा नां थोड़ा चिर ला लैणा वा, कोई कीर्तन ला लिया, तुसीं वेखदे हो जदों जॉब ते जाणा उदों कीर्तन ला लिया, पाठ ला लिया, जदों ज्यों ज्यों दिन दा चढ़ाया कदे हुण चकवां जां गाणा ला दो कोई भी दसो, हुण जदों नेरा सी उदों तुहाडी गड्डी च रब हैगा, जो जो दिन चढ़िया रब तुहाडी गड्डी चों बाहर निकल गया होणा, भी तां मतलब रब भी नेरे नेरे मिलदा, मतलब साढ़े दिमाग च ये गल्लां पै गईआं। ते जे असीं दिन वेले भी कोई गुरबाणी दा कीर्तन सुण लईए, कोई पाठ सुण लईए, जे दिन वेले कीर्तन सुणोगे, कोई पाठ सुणोगे, तुहाडे कोई शब्द की तुहानूं समझ आऊगी, तुसीं कोई शब्द सुणोगे, आ संगत आ आ आ साडा है क्लास वर्क। मान लो तुसीं जिहड़ा बच्चा घरों पढ़ के आया, जे उहदे आउंदिआं नूं उही टीचर पढ़ा रहा होवे ते स्टूडेंट छेती गल नूं कैच करदा भी जिहड़ी गल मैं घरों पढ़ के आ टीचर भी मैनूं उह गल पढ़ा रहा। जदों घरों आपां मान लो तुसीं अज सहज पाठ कीता, एग्जाम्पल देण लगा मैं, तुहाडे सहज पाठ विच उह शब्द आया, आउंदिआं नूं भाई साहब उह शब्द पढ़ रहे सी, दोर पै गई ना, तुहानूं कहूगा अज यार मैं शब्द दे मीनू पढ़ के आया, किड्डा सोहणा भाई साहब शब्द पढ़ रहे। तो जे मैं घर कदी गुरबाणी पढ़ी नहीं होएगी, कदी बाणी दी पोथी खोल के वेखी नहीं होएगी, तो फिर मैं जिद्दां दा आया उदों दा ही चल गया, मैं तो कुछ सिखिया ही ना। इत्थों ध्यान के सीखना गुरु द्वारे होए सोझी,
पाए सी। तो सोझी तो आनी आ, जे मैं सोझी लैण वास्ते थोड़ा बहुता खुद यतन करांगा। पातशाह कहिंदे गंदन वैण सुणै उरझावै, गंदे वैण सुन के गीत सुन के बड़ा खुश हुंदा है। तुसीं वेखो चंगे चंगे साडी कौम दे ना रागी साडे लोकां ने उन्हां नूं गायक बना के सा लिया, चंगे चंगे टॉप दे रागी सी उह कदी। क्यों? क्योंकि असीं जदों कीर्तन करते से असी उन्हें ध्यान ना गाड़ी सुन की कोशिश, मैं नहीं आता उन्होंने सही राह चुनिया, पर कितने ना कितने कसूर तो साडा भी है ना, कितना कितने साडे जेहन में भी ऐसा गल्लां बैठियां। वह कितने कीर्तन कर जाए तो कई बार असी निकी निकी गल तो जलील करते हैं, जदों वही बंदा गायक बन जाए फिर लखां रुपया दे के उन्होंने अपने पुतां तियां दे विआह ते बुक कर दिया, फिर उस तो पैसे वार दे, उन्होंने जेड़े पैसे कभी उन्होंने वेखे नहीं होंगे उन्होंने पैरों च रुलते उदन स्टेज पर नचद्या। तुसीं वेखो वड्डे वड्डे जिहड़े जिन्ने भी अज तुहानू वड्डे वड्डे गायक दिसदे आ ना, इन्हां दी हिस्टरी पढ़ के वेखोगे ना। हुण जिवें आ मीका गायक है जिहड़ा, इहदा इह दुर्गापुर गुरद्वारे का जन्म है, तुसीं आ गूगल तुहाडे कोल हैगा ना, मैं उह जगह वेख के आया वां, क्योंकि इहदे पिता रागी सी, बंगाल दे विच जगह दुर्गापुर ते जन्म एक गुरद्वारे का है। आ मैं गल अपने होशो आच कर रहा, तुहाडे कोल इंटरनेट है, गूगल ते जाके मीके दा जन्म स्थान भर के वेखियो, गुरद्वारे आउणा है। उन्हें कोई संघ शर्म नहीं की, उन्हें अपना जन्म स्थान गुरुद्वारा लिखा, क्योंकि वह जन्म एक गुरुद्वारे के हो, क्योंकि उस वक्त उन्होंने पिता जी दुर्गापुर बंगाल के राणी गांज के लागे कलकत्ते वाली साइड पर उत्थे उनका जन्म होया। इहदा मतलब यह होया, क्यों? क्योंकि असी वपारी जहर दे बन गए, अमृत का रस्ता असी छड्ड बैठा। तो इदां दे सैकड़े तुहानू गायक इदां दे मिल जाने ने कि जिन्हां बंदियां ने गुरबाणी दी विचार छड्ड दित्ती, गुरबाणी दा सिद्धांत छड्ड दित्ता, असीं कोझे बन्ने तुर पे। ते अज तुसीं वेख लो कोई बहुत वधिया रागां दा कीर्तन करन वाला होवे, किन्नी देर हो गई उहनूं यूट्यूब ते अपना शब्द पाए नूं, थोड़े जिहे व्यू हुंदे ने, ते गीत रात आवे ना कोई गंदा गाउण वाला, ते सवेर नूं मेरे ख्याल च लखां करोड़ां तक मिलियन तक, इहदा मतलब वपारी किहड़ा होया ज़्यादा? जहर दे वपारी ज़्यादा ने, ते अमृत दे व्यापारी बोलो सारे जी। बाणी जी की आख्या भला, अमृत कौरा विखिया मीठी, सारे बोलो अमृत कौरा साकत की बेद। साकत बंदे दी जिहड़ी ये हालत आ मैं अखां नाल वेखी, महाराज कहिंदे आ। तो इस करके गंदन वैण सुणै उरझावै, नाम लैत अड़काया निंद चिंद को बहुत उमायो। निंद चिंद अर्थ वा निंदिया वाले कम्मां नूं बड़ा यह खुश हुंदा वा, माड़ी गल्लां करनियां होण ना फिर तो लभ लभ के करदा। बूझी उल्टाया ते हर गल दे अर्थ उल्टे करदा, जे गुरु रस्ता सही विखाउंदा ना यह पुठा सोचदा, कहिंदा नहीं इच नहीं फायदा हैगा मेरा। ते अज प्रचार भी इंसान नूं उहो चंगा लगदा जिहड़ा मैनू चंगा लगदा, गुरमत दी गल नहीं, जो मैनू फिट बहिंदा ना मैनू वह प्रचार बहुत वधिया लगदा, जिहड़ा मैनू कुछ छड्डण लई ना कहे। पर प्रचार उह आ जो गुरु की बाणी आ, जो गुरु का उपदेश है, सानू अपना आप छड़ना पैना, अपनी सोच अपने विचार छड़ने पैने। निंद चिंद को बहुत उमायो, बूझी उल्टाया। पातशाह जी अगे कहते पर धन पर धन परती निंदा, पराया धन पराया धन परती निंदा। अखाद खाहे अरकाया, वो चीज़ा खा रहा वा जड़िया नहीं खाण योग, यानी कि माड़िया विचार जिंदगी कट्ठिया करी जाता वा, माड़े ख्याल अपनी जिंदगी ले आता, औगुणा दियाँ पंडा बनी जाता वा, ये काम नहीं होनिया। लोग औगुणा की बनने गंठड़ी, जड़िया काम नहीं होनिया वो कट्ठिया करी जाता। अखाद खाहे अरकाया, साच धर्म स्यों रुच नहीं आवै। साच धर्म स्यों रुच नहीं आवै, जो सच्चा धर्म वाहगुरू अकाल पुरख का वा उदने की रुचि है नहीं गी, जाने के चंगे कर्मा की दिमाग च खिच है नहीं गी। साच धर्म स्यों रुच नहीं आवै, सत सुनत सुहाया। सच इनू एदा चुभदा वा जिमें सच सुन के इनू सुहाया दर था, रोह आ गुस्सा आता क्रोध आता। तुम कई वेखियो कई बार बंदे ना अपने कहते यार मैं तो सच ही बोलिया सी, भुड़क पिया, जानी के सच उनू चुभदा। नाम सुनत जन बिशु डसाना, हुण दसो नाम भी किसे नूं डंग मारदा? मारदा। हुण गुरु अर्जन साहब ने सच की विचार रखी, अगलियां नूं चुभे, अगलियां ने तत्ती तवी ते देग चुबाले भी दिते, क्योंकि उन्हां नूं चुभदा सी सच। तसीए दिते पातशाह नूं, क्योंकि पातशाह सच दे पांधी सी,
ਤੱਤੀਆਂ ਤਵੀਆਂ 'ਤੇ ਬੈਠੇ, ਦੇਗ 'ਚੋਂ ਬਾਲੇ, ਚਰਖੀਆਂ 'ਤੇ ਚੜ੍ਹੇ, ਬੰਦ ਬੰਦ ਵੀ ਕੱਟੇ ਗਏ ਉਹਨਾਂ ਗੁਰੂ ਕੇ ਪਿਆਰੇ ਸਿੱਖਾਂ ਦੇ, ਖੋਪਰ ਤੱਕ ਉਤਾਰੇ ਗਏ। ਕੀ ਗੁਨਾਹ ਸੀ? ਕਿਉਂਕਿ ਉਹ ਸੱਚ ਦੇ ਪਾਂਧੀ ਸੀ, ਝੂਠਿਆਂ ਬੰਦਿਆਂ ਨੂੰ ਸੱਚ ਚੁੱਭਦਾ ਸੀ। ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਜੇ ਕੋ ਸੱਚ ਬੋਲੇਗਾ ਤਾਂ ਕੂੜਾ ਜਿਹੜਾ ਵਾ, ਝੂਠਾ ਜਿਹੜਾ ਵਾ, ਉਹਨੂੰ ਅੱਗ ਲੱਗ ਜਾਏਗੀ। ਇਸ ਕਰਕੇ ਮਹਾਰਾਜ ਕਹਿੰਦੇ, ਸਾਚ ਧਰਮ ਸਿਓ ਰੁਚ ਨਹੀਂ ਆਵੇ, ਸਤ ਸੁਨਤ ਸੁਹਾਇਆ, ਦੀਨ ਦਿਆਲ ਕਿਰਪਾਲ ਪ੍ਰਭ ਠਾਕੁਰ। ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਕਿਰਪਾਲੂ ਵਾਹਿਗੁਰੂ ਪਰਮਾਤਮਾ ਠਾਕੁਰ ਜੀ, ਭਗਤ ਟੇਕ ਹਰ ਨਾਇਆ, ਜਿਹੜੇ ਤੇਰੇ ਭਗਤ ਨੇ ਉਹਨਾਂ ਨੂੰ ਸਿਰਫ ਤੇਰਾ ਹੀ ਭਰੋਸਾ ਵਾ, ਤੇਰੇ 'ਤੇ ਵਿਸ਼ਵਾਸ ਆ, ਤੁਹਾਡੀ ਸਹਾਇਤਾ ਦੀ ਜ਼ਰੂਰਤ ਵਾ। ਨਾਨਕ ਆਹਾ ਸ਼ਰਨ ਪ੍ਰਭ ਆਇਓ। ਹੇ ਨਾਨਕ ਆਖ ਕਿ ਅਸੀਂ ਤਾਂਘ ਲੈ ਕੇ ਤੁਹਾਡੀ ਸ਼ਰਨ ਵਿੱਚ ਆਣ ਕੇ ਪੈ ਗਏ ਹਾਂ। ਰਾਖ ਲਾਜ ਅਪਣਾਇਆ, ਰੱਖ ਲਓ ਸਾਡੀ ਲਾਜ, ਸਾਡੀ ਇੱਜ਼ਤ, ਸਾਨੂੰ ਪੁੱਠਿਆਂ ਕੰਮਾਂ ਤੋਂ ਬਚਾ ਲਓ। ਰਾਖ ਲਾਜ ਅਪਣਾਇਆ, ਅਪਣਾਇਆ ਦਾ ਅਰਥ ਹੁੰਦਾ ਆਪਣਾ ਸਮਝ ਕੇ, ਸਾਨੂੰ ਆਪਣਾ ਬਣਾ ਕੇ ਨਾ ਸਾਨੂੰ ਪੁੱਠਿਆਂ ਕੰਮਾਂ ਤੋਂ ਬਚਾ ਲਓ, ਸਿੱਧੇ ਰਸਤੇ ਦੇ ਉੱਤੇ ਪਾ ਦਿਓ ਸਾਨੂੰ, ਕਿ ਅਸੀਂ ਜ਼ਿੰਦਗੀ 'ਚ ਕੋਈ ਗੁਨਾਹ ਨਾ ਕਰੀਏ, ਕਿਸੇ ਗਲਤ ਰਸਤੇ ਤੁਰੀਏ ਨਾ। ਜਦੋਂ ਅਸੀਂ ਕੋਈ ਕੰਮ ਕਰਨਾ, ਸਭ ਤੋਂ ਪਹਿਲਾਂ ਕਰੀਏ ਦਾਤਾ ਮਿਹਰ ਕਰੀ, ਕਿਰਪਾ ਕਰਿਓ ਮੇਰੇ ਕੋਲੋਂ, ਮੈਂ ਥੋੜ੍ਹੀ ਘੱਟ ਖਾ ਲਾਂ, ਪਰ ਮੇਰੇ ਕੋਲੋਂ ਕਿਸੇ ਦਾ ਨੁਕਸਾਨ ਨਾ ਕਰਾਇਓ। ਇਹ ਬੱਚਿਆਂ ਦੇ ਦਿਮਾਗ 'ਚ ਵੀ ਪਾ ਦਈਏ, ਆਹ ਵੀ ਆਪਣੇ ਜਿਹਨ 'ਚ ਰੱਖੀਏ, ਵੀ ਦਾਤਾ ਕੋਸ਼ਿਸ਼ ਕਰਿਓ ਮੈਂ ਕਿਸੇ ਦਾ ਭਲਾ ਕਰਾਂ। ਜੇ ਮੈਂ ਜੇ ਇੰਨੀ ਤਾਕਤ ਨਹੀਂ ਰੱਖਦਾ ਵੀ ਕਿਸੇ ਦਾ ਭਲਾ ਕਰਾਂ, ਤਾਂ ਇੰਨੀ ਕਿਤੇ ਕਿਰਪਾ ਕਰਿਓ ਵੀ ਮੇਰੇ ਕੋਲੋਂ ਕਿਸੇ ਦਾ ਬੁਰਾ ਨਾ ਕਰਾਇਓ, ਇਹਨਾਂ 'ਤੇ ਕਰ ਹੀ ਦਿਓ, ਮੇਰੇ 'ਤੇ ਮਿਹਰ ਕਰਿਓ, ਤੋ ਇਹਦੇ ਨਾਲ ਸੌਖੇ ਬੜੇ ਰਹਾਂਗੇ ਸਾਧ ਸੰਗਤ ਜੀ। ਸਤਿਗੁਰ ਤੇਰੀ ਅਸਾਇਆ, ਪਤਤ ਪਾਵਨ ਤੇਰੋ ਨਾਮ ਪਾਰ ਬ੍ਰਹਮ, ਮੈਂ ਇਹਾ ਉਟਾਇਆ। ਇੱਕ ਵਾਰ ਅਖੀਰ 'ਤੇ ਇਹਨਾਂ ਤੁਕਾਂ ਦਾ ਪਾਠ ਕਰ ਲਈਏ, ਫਿਰ ਸਮਾਪਤੀ ਹੈ ਜੀ। ਸਤਿਗੁਰ ਤੇਰੀ ਅਸਾਇਆ, ਸਤਿਗੁਰ ਤੇਰੀ ਅਸਾਇਆ, ਸਤਿਗੁਰ ਤੇਰੀ ਅਸਾਇਆ, ਸਤਿਗੁਰ ਤੇਰੀ ਅਸਾਇਆ, ਵਾਹ ਵਾਹ। ਪਤਤ ਪਾਵਨ ਤੇਰੋ ਨਾਮ ਪਾਰ ਬ੍ਰਹਮ, ਪਤਤ ਪਾਵਨ ਤੇਰੋ ਨਾਮ ਪਾਰ ਬ੍ਰਹਮ, ਵਾਹ ਵਾਹ। ਮੈਂ ਇਹਾ ਉਟਾਇਆ, ਮੈਂ ਇਹਾ ਉਟਾਇਆ, ਮੈਂ ਕੋਟਾਨ ਕੋਟ ਸ਼ੁਕਰਾਨਾ ਹੈ ਜੀ ਅਕਾਲ ਪੁਰਖ ਵਾਹਿਗੁਰੂ ਜੀ ਦਾ, ਜਿਨ੍ਹਾਂ ਨੇ ਉੱਦਮ ਪ੍ਰੇਰਨਾ ਬਖਸ਼ਿਸ਼ ਕੀਤੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਸ਼ਾਮਾਂ ਦੇ ਦੀਵਾਨ ਰਲ ਮਿਲ ਕੇ ਆਪਾਂ ਸਜਾਏ ਨੇ। ਤੁਸੀਂ ਆਪਣੀ ਰਜੇਵਿਆਂ ਭਰੀ ਜ਼ਿੰਦਗੀ 'ਚੋਂ ਸਮਾਂ ਕੱਢ ਕੇ ਸਤਿਗੁਰ ਦੀ ਗੋਦ ਵਿੱਚ ਬਹੁਤ ਪਿਆਰ ਨਾਲ ਜੁੜ ਕੇ ਬੈਠੇ ਹੋ। ਗੁਰੂ ਬਖਸ਼ਿਸ਼ ਕਰੇ, ਰਹਿੰਦਿਆਂ ਦੀਵਾਨਾਂ ਵਿੱਚ ਆਪਾਂ ਫਿਰ ਇਸੇ ਤਰ੍ਹਾਂ ਰਲ ਕੇ ਗੁਰੂ ਸ਼ਬਦ ਗੁਰਮਤਿ